بنے ہوئے ہیں اور ایک تقریباً 7.2 لاکھ کسان ہیں اور اس انہاں دی جڑی لیبورٹری جتھے سوئل ٹیسٹنگ ہوندی ہے اودے لئی 5.5 کروڑ روپیہ اس سال رکھا گیا ہے. سپیکر صاحب پیرا 29 دے وچ جڑا ساڈیاں منڈیاں ہیں مارکیٹنگ یارڈ ہے سب یارڈز وغیرہ ہے یہ 750 کروڑ روپیہ انہاں دی سٹرینتھنگ واسطے رکھا گیا ہے. سپیکر صاحب میں پیرا 32 تے آنا ہے کیونکہ جڑے کھیتی باڑی دے ماہر ہے وہ کہہ رہے ہیں کہ گھٹو گھٹ تھونوں 25 لاکھ ایکڑ تھونوں جھونے دی سائیکل چوں تھونوں باہر کڈنا پینا جی پنجاب دا جڑا پانی دی جڑی سسٹینیبلٹی ہے ہو سکے. 25 لاکھ ایکڑ دا مطلب ہے سپیکر صاحب 1/4 پنجاب 1/4 حصہ جڑا پنجاب کیونکہ پنجاب کھیتی دا 1 کروڑ ایکڑ ہے جی تے 25 لاکھ ایکڑ دا مطلب ہے 1/4 جڑے پرسنٹ جڑا ہے 1/4 25% اینوں ڈائیورسیفیکیشن وچ لے کے آنا پینا ہے اور ایدے لئی اس سال 60.49 کروڑ روپیہ یہ ہارٹی کلچر یا باغ بانی واسطے رکھا گیا. اسی طرح ہی جڑا پیرا میں 35 تے آنا سپیکر صاحب یہ جڑی سبزیاں دی واشنگ گریڈنگ تے کوئک فریزنگ واسطے ابور چ ایک نواں کارخانہ پنجاب ایگرو انڈسٹریز ایکسپورٹ کارپوریشن لا رہی ہے وہ 19.67 کروڑ سپیکر صاحب رکھے گئے ہیں اور ہر سال جڑا جنہوں کین ایریئنس کہندے ہیں گنا اتپادکاں دا جڑا خسارا رہ جاندا ہے جڑی کی سپورٹ پرائس ایک قسم دی سمجھ لو وہ 355 کروڑ اس سال بجٹ چ رکھے گئے ہیں. اسی طرح سپیکر صاحب جڑا ایک بڑا بڑا مسئلہ اور مسئلہ کی ہے تو ایک انوائرمنٹل کٹاسٹرفی دا روپ اختیار کر چکی ہے جڑی کی پنجاب دے وچ چونے دی پرالی نوں ساڑ دے ہیں تو پچھلے سال تقریباً 28,000 مشیناں ونڈیاں گئیاں اور یہ تقریباً یہ 50% سبسڈی سی جے کوئی انڈیویجول کسان نے لینی ہے پر جے کوئی سینٹر نے لینی ہے تو 80% سبسڈی سی اور یہ تقریباً اور سپیکر صاحب یہ پچھلے سال 269 کروڑ سی تو اس سال سرکار دی تجویز ہے کہ 375 کروڑ روپیہ یہ جھونے دی پرالی دی ساڑن دی جڑی روک تھام ہے وہ واسطے کیتی جاوے. مینوں سدن نوں یہ دسدیا خوشی بھی ہو رہی ہے کہ یہ کلا یہ نہیں کہ سرکار دیا کوششاں کر کے کام ہوا ہے یہ انڈیویجول کسان جڑے ہیں یہ انہاں وچ بھی جاگروکتا آئی ہے کیونکہ انوائرمنٹ تو بعد چ متاثر ہوتا ہے سپیکر صاحب پہلا کسان وہ بچے وہ ڈنگر سب تو پہلا جڑے کھیت چ اگ لگتی ہے. سو اسی طرح سپیکر صاحب میں پیرا 42 تے آنا ہے پنجاب جڑا ہے یہ تقریباً 368 لاکھ لیٹر پروڈکشن ہے ملک دی اور اس 368 لاکھ چو 220 لاکھ جڑا لیٹر ہے یہ مارکیٹیبل سرپلس ہے انڈیا دا ہائیسٹ ہے اور اینوں اس سال کوشش ہے کہ 7% اینوں ہور بدایا جاوے اور نمے ڈیری یونٹ لان واسطے دیہاتی علاقیاں دے وچ 20 کروڑ روپیہ مخصوص کیتا گیا ہے. فشریز جڑا ہے ایلائیڈ ایگریکلچر دا یہ بڑا منافع بخش دھندا بنتا جا رہا ہے. اس سال دے بجٹ دے وچ 200 ہیکٹیئر تک جڑی چنگا مچھی ہوندی ہے وہ تحت لیاؤن دی تجویز ہے اور 1500 ایکڑ جڑی نارمل مچھی ہے جی فریش واٹر یہ لیاؤن دی یہ سکیم ہے. سپیکر صاحب ایک کیونکہ آوارا پشوؤں دی بڑی وڈی پرابلم ہے اور یہ نال نال کی ہر پشو جڑا پیدا ہوئے وہ مادہ ذات دا ہوئے ਉਹਦੇ ਲਈ ਇੱਕ ਨਵਾਂ ਪ੍ਰੋਜੈਕਟ ਸਰਕਾਰ ਨਾਪਾ ਜਿਹੜਾ ਆਪਣਾ ਸੀਮਨ ਸੈਂਟਰ ਹੈ ਉਹਦੇ ਵਿੱਚ ਲੈ ਕੇ ਆ ਰਹੀ ਹੈ ਜਿਹੜਾ ਕਿ ਸੈਕਸ ਸੋਰਟਿੰਗ ਸੀਮਨ ਟੈਕਨੋਲੋਜੀ ਪ੍ਰੋਜੈਕਟ ਇਹਦੇ ਲਈ 50 ਕਰੋੜ ਰੁਪਇਆ ਇਸ ਸਾਲ 'ਚ ਇਹ ਰੱਖਿਆ ਔਰ ਮੈਂ ਮੰਤਰੀ ਜੀ ਨੂੰ ਵਧਾਈ ਦਿੰਦਾ ਇਹਨਾਂ ਨੇ ਬੜੀ ਮਿਹਨਤ ਨਾਲ ਇਹ ਪ੍ਰੋਜੈਕਟ ਜਿਹੜਾ ਹੈ ਔਰ ਇਹ ਅਮੈਰੀਕਨ ਕੰਪਨੀ ਨਾਲ ਤਾਲਮੇਲ ਕਰਕੇ ਔਰ ਅਮੈਰੀਕਨ ਟੈਕਨੋਲੋਜੀ ਜਿਹੜੀ ਹੈ ਕਿਉਂਕਿ ਹਰ ਜਿਹੜਾ ਜਿਹੜਾ ਗਾਂ ਦਾ ਜਾਂ ਮੱਝ ਦਾ ਕੋਈ ਜਿਹੜਾ ਹੋਏਗਾ ਉਹ ਮਾਦਾ ਜ਼ਿਆਦਾ ਹੀ ਪੈਦਾ ਹੋਵੇ. ਇਸੇ ਦੇ ਨਾਲ ਨਾਲ ਸਪੀਕਰ ਸਾਹਿਬ ਜਿਹੜਾ ਕਿ ਸਾਡੇ ਡੇਅਰੀ ਕੋਪਰੇਟਿਵ ਹੈ ਬੱਸੀ ਪਠਾਣਾ ਦੇ ਵਿੱਚ ਇੱਕ ਮੈਗਾ ਵੇਰਕਾ ਪਲਾਂਟ ਲੱਗ ਰਿਹਾ ਹੈ ਇਹ 3 ਪੜਾਅ 'ਚ ਖਤਮ ਹੋਣਾ ਸੀਗਾ ਔਰ ਜਿਹੜਾ ਪਹਿਲਾ ਪੜਾਅ ਸੀ ਜਿਹਦੇ ਵਿੱਚ ਕਿ ਜਿਹੜਾ UHT ਮਿਲਕ ਪ੍ਰੋਸੈਸਿੰਗ ਪੈਕੇਜਿੰਗ ਇਹ ਤਾਂ ਸ਼ੁਰੂ ਹੋ ਗਈ ਹੈ ਔਰ ਜਿਹੜਾ ਦੂਜਾ ਪੜਾਅ ਜਿਹੜਾ ਹੈ ਉਹ ਇਸ ਸਾਲ ਇਹਦੇ ਲਈ 62.13 ਕਰੋੜ ਰੁਪਇਆ ਇਹ ਬਜਟ 'ਚ ਰੱਖਿਆ ਗਿਆ
ਇਸੇ ਤਰ੍ਹਾਂ ਹੀ ਸਪੀਕਰ ਸਾਹਿਬ ਜਿਹੜੀ ਜਿਹੜੇ ਅਗਲੇ ਤਿੰਨ ਚਾਰ ਪੈਰਾ ਹੈ ਇਹ ਨਸ਼ਿਆਂ ਦੀ ਰੋਕਥਾਮ ਹੈ। ਸਰਕਾਰ ਨੇ ਸਪੀਕਰ ਸਾਹਿਬ ਇਹਦੀ ਮਲਟੀ ਪ੍ਰੋਂਗਡ ਅਪਰੋਚ ਲਈ ਹੈ। ਸਭ ਤੋਂ ਪਹਿਲਾਂ ਤਾਂ ਇਹ ਹੈ ਕਿ ਸਪਲਾਈ ਰਿਡਕਸ਼ਨ ਹੋਵੇ, ਫਿਰ ਹਾਰਮ ਰਿਡਕਸ਼ਨ ਹੋਵੇ ਤੇ ਫਿਰ ਡਿਮਾਂਡ ਰਿਡਕਸ਼ਨ ਹੋਵੇ। ਸੋ ਸਪਲਾਈ ਤਾਂ ਪੁਲਿਸ ਰੋਕ ਸਕਦੀ ਹੈ, ਪਰ ਇੱਕ ਜਿਹੜਾ ਦੂਜਾ, ਔਰ ਮੈਂ ਹੈਲਥ ਮਿਨਿਸਟਰ ਸਾਹਿਬ ਨੂੰ ਇਸ ਗੱਲ ਦੀ ਬੜੇ ਤਹਿ ਦਿਲ ਤੋਂ ਵਧਾਈ ਦਿੰਦਾ ਕਿ ਹਾਰਮ ਰਿਡਕਸ਼ਨ ਕੀ ਜਿਹੜੇ ਨਸ਼ੇ ਲੋਕ ਕਰ ਰਹੇ ਹੈ ਉਹਨਾਂ ਨੂੰ ਉਦੋਂ ਘੱਟ ਹਾਰਮਫੁਲ ਨਸ਼ਿਆਂ ਤੇ ਲੈ ਕੇ ਜਾਈਏ। ਔਰ ਇਹਦੇ ਲਈ ਇਹਨਾਂ ਨੇ ਆਊਟ ਪੇਸ਼ੈਂਟ ਓਪੀਓਇਡ ਅਸਿਸਟਡ ਟ੍ਰੀਟਮੈਂਟ ਦੇ ਇਹਨਾਂ ਨੇ ਹਰ ਜ਼ਿਲ੍ਹੇ ਦੇ ਵਿੱਚ CHC ਲੈਵਲ ਦੇ 168 ਕਲੀਨਿਕ ਖੋਲ੍ਹੇ ਹੈ, ਜਿਹਦੇ ਵਿੱਚ ਕਿ 63,000 ਪੇਸ਼ੈਂਟ ਰਜਿਸਟਰ ਹੋ ਚੁੱਕੇ ਹੈ। ਔਰ ਇਹਦੇ ਨਾਲ ਨਾਲ ਪ੍ਰਾਈਵੇਟ ਹਸਪਤਾਲਾਂ 'ਚ ਜਿਹੜੇ ਇਹੀ ਕੰਮ ਕਰ ਰਹੇ ਹੈ ਉਹਨਾਂ 'ਚ 65,000 ਹੋ ਚੁੱਕੇ ਹੈ, ਜਿਹੜੇ ਕਿ ਨਸ਼ਾ ਕਰਦੇ ਆ ਉਹਨਾਂ ਨੂੰ ਘੱਟ ਨਸ਼ਿਆਂ ਵਾਲੀਆਂ ਦਵਾਈਆਂ ਤੇ ਉਹਨਾਂ ਨੂੰ, ਔਰ ਹੌਲੀ ਹੌਲੀ ਇਹਨਾਂ ਨੂੰ ਨਸ਼ੇ ਤੋਂ ਬਿਲਕੁਲ ਹੀ ਵਾਂਝਾ ਕਰ ਦਈਏ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ ਜਿਹੜੀ ਡਿਮਾਂਡ ਰਿਡਕਸ਼ਨ ਤਾਂ ਉਦੋਂ ਹੀ ਹੋਏਗੀ ਜਦੋਂ ਸਕੂਲ ਦੇ ਤੇ ਕਾਲਜਾਂ ਦੇ ਬੱਚੇ ਤੇ ਉਹਨਾਂ 'ਚ ਅਵੇਅਰਨੈਸ ਤੇ ਵਗੈਰਾ, ਉਹਦੇ ਲਈ ਇੱਕ ਪੰਜਾਬ ਦਾ, ਔਰ ਮੈਂ ਇਹ ਉੱਥੇ ਡਾਵੋਸ ਦੀ ਮੀਟਿੰਗ 'ਚ ਵੀ ਇਹ ਗੱਲ ਕਹੀ ਕਿ ਇਹ ਜਿਹੜਾ ਪੰਜਾਬ ਦਾ ਵੱਡੀ ਪ੍ਰੋਗਰਾਮ ਹੈ ਇਹ ਬੜਾ ਕਾਮਯਾਬ ਹੋਇਆ। ਇਹਦੇ ਨਾਲ ਤਕਰੀਬਨ 40 ਲੱਖ ਬੱਚੇ ਜਿਹੜੇ ਹੈ ਇਹਦੇ ਵਿੱਚ ਲੈ ਗਏ। ਸਪੀਕਰ ਸਾਹਿਬ, ਭਾਵੇਂ ਇੱਕ ਡੰਗ ਦੀ ਰੋਟੀ ਘੱਟ ਖਾ ਲਈਏ, ਭਾਵੇਂ ਕੁਛ ਕੁਤੇ ਕਮੀ ਕਰਨੀ ਪਵੇ, ਕਾਂਗਰਸ ਪਾਰਟੀ ਨੇ ਸਪੀਕਰ ਸਾਹਿਬ ਅੱਜ ਤੋਂ 20 ਸਾਲ ਪਹਿਲਾਂ ਸਰਦਾਰ ਬੇਅੰਤ ਸਿੰਘ ਜੀ ਦੀ ਸਰਕਾਰ ਵੇਲੇ ਅੱਤਵਾਦ ਦਾ ਖਾਤਮਾ ਕੀਤਾ ਸੀ। ਔਰ ਮੈਂ ਜੋਤਸ਼ੀ ਤਾਂ ਨਹੀਂ ਹੈ, ਪੇਸ਼ਨਗੋਈ ਤਾਂ ਨਹੀਂ ਕਰ ਸਕਦਾ, ਪਰ 20 ਸਾਲ ਬਾਅਦ ਕਾਂਗਰਸ ਪਾਰਟੀ ਦੀ ਸਰਕਾਰ ਇਹ ਨਸ਼ਿਆਂ ਦਾ ਵੀ ਖਾਤਮਾ ਕਰੂਗੀ। ਔਰ ਇਹਦੇ ਲਈ ਜੋ ਰਕਮ ਹੈਲਥ ਮਿਨਿਸਟਰ ਸਾਹਿਬ ਮੰਗਣਗੇ ਉਹ ਦੇ ਦਿੱਤੀ ਜਾਏਗੀ। ਸਪੀਕਰ ਸਾਹਿਬ, ਜਿਹੜਾ ਸਭ ਤੋਂ ਪੰਜਾਬ ਦੇ ਹੋਰ ਸਾਰੀਆਂ ਗੱਲਾਂ ਰੁਕ ਸਕਦੀਆਂ, ਔਰ ਇਹ ਚੰਨੀ ਸਾਹਿਬ ਦੇ ਸਿਰ ਤੇ ਜਾਂਦਾ ਕਿ ਜਿਹੜੇ ਸਾਡੇ ਨੌਜਵਾਨ ਬੱਚਿਆਂ ਨੂੰ, ਇਹ ਪੈਰਾ 51 ਤੇ ਹੈ ਸਪੀਕਰ ਸਾਹਿਬ, ਮੈਂ ਉਹਨਾਂ ਨੂੰ ਰੁਜ਼ਗਾਰ ਦੇ ਮੌਕੇ ਅਸੀਂ ਕਿਵੇਂ ਪੈਦਾ ਕਰਕੇ ਦਈਏ। ਔਰ ਸਰਕਾਰ ਨੇ ਪਿਛਲੀ ਫਰਵਰੀ 1 ਸਾਲ ਹੋ ਗਿਆ ਇੱਕ ਪੋਰਟਲ ਲਾਈਵ ਕੀਤਾ ਸੀ ਜਿਹਦੇ ਵਿੱਚ ਤਕਰੀਬਨ 300 ਬੱਚੇ ਜਿਹੜੇ ਕਿ ਰੁਜ਼ਗਾਰ ਦੀ ਤਲਾਸ਼ 'ਚ ਹੈ ਤੇ 9,000 ਇੰਪਲੋਇਰਸ ਇੱਕੇ ਪੋਰਟਲ ਤੇ ਇਕੱਠੇ ਕਰ ਦਿੱਤੇ। ਮੈਨੂੰ ਸਪੀਕਰ ਸਾਹਿਬ ਇਸ ਗੱਲ ਦੀ ਖੁਸ਼ੀ ਹੈ ਕਿ ਇਸ ਪ੍ਰੋਗਰਾਮ ਤਹਿਤ ਜਿਹੜਾ ਪੋਰਟਲ ਅਸੀਂ ਸ਼ੁਰੂ ਕੀਤਾ 1,13,000 ਬੱਚਿਆਂ ਨੂੰ ਨੌਕਰੀ ਦੀ ਪੇਸ਼ਕਸ਼ ਜਿਹੜੀ ਹੈ ਉਹ ਹੋ ਚੁੱਕੀ ਹੈ। ਇੱਕ ਸ਼ਹੀਦ ਭਗਤ ਸਿੰਘ ਰੁਜ਼ਗਾਰ ਸਕੀਮ ਸਰਕਾਰ ਨੇ ਸ਼ੁਰੂ ਕੀਤੀ ਸੀ ਜਿਹਦੇ ਤਹਿਤ ਕਿ ਆਪਣੀ ਗੱਡੀ ਆਪਣਾ ਰੁਜ਼ਗਾਰ, ਇਹ ਪ੍ਰੋਗਰਾਮ ਇਹਦੇ ਤਹਿਤ 24,294 ਬੱਚਿਆਂ ਨੂੰ ਰੁਜ਼ਗਾਰ ਮੁਹੱਈਆ ਕੀਤਾ ਤੇ 856 ਰੁਜ਼ਗਾਰ ਮੇਲੇ ਪੰਜਾਬ 'ਚ ਲੱਗੇ। ਸਪੀਕਰ ਸਾਹਿਬ, ਇਹ ਮੇਰੇ ਦਿਲ ਦੇ ਬੜਾ ਕਰੀਬ ਹੈ ਕਿ ਪਿਛਲੇ ਸਮੇਂ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਆਰਮ ਫੋਰਸਿਸ ਪ੍ਰੈਪਰੇਟਰੀ ਜਿਹੜਾ ਅਕੈਡਮੀ ਖੋਲ੍ਹੀ ਸੀ ਉਹਨੇ 109 ਬੱਚੇ ਫੌਜ ਦੇ ਵਿੱਚ ਬਤੌਰ ਅਫਸਰ NDA ਤੇ IMA ਦੇ ਵਿੱਚ ਭੇਜਣ 'ਚ ਕਾਮਯਾਬ ਰਹੀ। ਸਪੀਕਰ ਸਾਹਿਬ, 2005 ਦੇ ਵਿੱਚ UPA ਦੀ ਸਰਕਾਰ ਨੇ ਇੱਕ ਮਨਰੇਗਾ ਨਾਮ ਦੀ ਮਹਾਤਮਾ ਗਾਂਧੀ ਨੈਸ਼ਨਲ ਰੂਰਲ ਇੰਪਲੋਇਮੈਂਟ ਜਨਰੇਸ਼ਨ ਜਿਹੜੀ ਸਕੀਮ ਸ਼ੁਰੂ ਕੀਤੀ ਸੀ। ਪੰਜਾਬ ਸਰਕਾਰ ਇਹ ਨਵੀਂ ਸਕੀਮ ਸ਼ੁਰੂ ਕਰ ਰਹੀ ਹੈ ਪੈਰਾ 55 ਦੇ ਵਿੱਚ, ਜਿੱਥੇ ਕਿ ਅਰਬਨ ਏਰੀਆ ਦਿਹਾਤੀ ਇਲਾਕਿਆਂ 'ਚ ਤਾਂ ਚਲੋ 100 ਡੇ ਇੰਪਲੋਇਮੈਂਟ ਮਿਲ ਜਾਂਦੀ ਹੈ। ਸਪੀਕਰ ਸਾਹਿਬ, ਸ਼ਹਿਰੀ ਇਲਾਕਿਆਂ ਦੇ ਵਿੱਚ ਇਹ ਸਕੀਮ ਜਿਹੜੀ ਉਹ ਗੈਰ ਹਾਜ਼ਰ ਸੀ, ਔਰ ਇਹ ਪੰਜਾਬ ਸਰਕਾਰ ਨਵੀਂ ਸਕੀਮ ਲੈ ਕੇ ਆ ਰਹੀ ਹੈ ਔਰ ਇਹਦਾ ਨਾਂ ਰੱਖਿਆ ਜੀ ਮੇਰਾ ਕੰਮ ਤੇ ਮੇਰਾ ਮਾਣ। ਔਰ ਇਹਦੇ ਵਿੱਚ ਜਿਹੜੇ 18 ਤੋਂ 35 ਸਾਲ ਦੇ ਬੱਚੇ ਹੋਣਗੇ ਉਹਨਾਂ ਨੂੰ ਕੋਈ ਨਾ ਕੋਈ ਹੁਨਰ ਜਾਂ ਕੋਈ ਸਕਿੱਲ ਦੇ ਕੇ ਔਰ ਮਿਨੀਮਮ ਗਾਰੰਟੀ ਜਿਹੜੀ ਹੈ ਉਹ ਵੇਜ ਇੰਪਲੋਇਮੈਂਟ ਦੀ ਉਹਨਾਂ ਨੂੰ ਦਿੱਤੀ ਜਾਏਗੀ। ਔਰ ਇਹ ਪਾਇਲਟ ਪ੍ਰੋਜੈਕਟ ਹੈ ਔਰ 90 ਕਰੋੜ ਰੁਪਇਆ ਪਹਿਲੇ ਸਾਲ 'ਚ ਰੱਖਿਆ, ਔਰ ਜਿਵੇਂ ਜਿਵੇਂ ਸਕੀਮ ਵਧੂਗੀ ਸਪੀਕਰ ਸਾਹਿਬ ਉਵੇਂ ਉਵੇਂ ਇਹਨੂੰ ਵਧਾਉਂਦੇ ਜਾਵਾਂਗੇ। ਸਪੀਕਰ ਸਾਹਿਬ, ਸਪੋਰਟਸ ਮਿਨਿਸਟਰ ਸਾਹਿਬ ਬੈਠੇ ਆ, ਖੁਦ ਵੀ ਇੰਟਰਨੈਸ਼ਨਲ ਪੱਧਰ ਦੇ ਸਪੋਰਟਸਮੈਨ ਰਹੇ ਆ, ਔਰ ਇਹਨਾਂ ਨੇ ਜਦੋਂ ਦੇ ਮਿਨਿਸਟਰ ਬਣੇ ਇਹਨਾਂ ਨੇ ਡਿਪਾਰਟਮੈਂਟ ਨੂੰ ਬੜਾ ਚੱਕਿਆ ਹੈ ਔਰ ਨਵੀਂ ਖੇਡ ਨੀਤੀ ਵੀ ਇਹਨਾਂ ਨੇ ਲਾਗੂ ਕੀਤੀ ਹੈ। ਔਰ ਜਿਹੜਾ ਆਪਣਾ ਸਾਲ ਚੱਲ ਰਿਹਾ ਜੀ, ਰਵਾਂ ਸਾਲ ਹੈ, ਇਹਦੇ ਵਿੱਚ 18 ਕਰੋੜ ਰੁਪਏ ਦੇ ਜਿਹੜੇ ਇੰਟਰਨੈਸ਼ਨਲ ਸਪੋਰਟਸਮੈਨ ਜਿਹਨਾਂ ਨੇ ਮੈਡਲ ਵਗੈਰਾ ਜਿੱਤੇ ਸੀ ਔਰ ਉਹਨਾਂ ਦੇ ਬਕਾਏ ਪਏ ਸੀ, ਇਹਨਾਂ ਨੂੰ ਇਨਾਮ ਦੇ ਤੌਰ ਤੇ ਇਸ ਸਾਲ 18 ਕਰੋੜ ਰੁਪਏ ਦੇ ਦਿੱਤੇ ਗਏ ਹੈ। ਸਪੀਕਰ ਸਾਹਿਬ, ਮੈਂ ਇਹ ਵੀ ਪ੍ਰਪੋਜ਼ ਕਰਦਾ ਪੈਰਾ 57 ਦੇ ਵਿੱਚ ਕਿ ਬਲਾਕ ਲੈਵਲ ਤੇ ਖੇਡਾਂ ਜਿਹੜੀ ਸਕੀਮ ਹੈ ਸਪੋਰਟਸ ਡਿਪਾਰਟਮੈਂਟ ਦੀ, ਉਹਦੇ ਲਈ 43 ਕਰੋੜ ਰੁਪਇਆ
और ये लुधियाना राजपुरा अमरगढ़ धूरी नवांशहर खडूर साहब से पठानकोट ब्लॉक के 43 करोड़ की लागत ना ये नवे स्टेडियम उसारे जाएंगे। स्पीकर साहब क्योंकि इंडिया का बड़ा वड्डा वकार सीगा और जलंधर एक स्पोर्ट्स की भी और खास करके हॉकी की नर्सरी सी और इंडिया के स्पोर्ट्स के आई मीन हॉकी के कैप्टन वो इस अजीम सदन के मैंबर भी है प्रगट सिंह जी, इसलिए और नॉट ओनली स्पोर्ट्स पर स्पोर्ट्स गुड इंडस्ट्री का भी जलंधर मरकज है। तो इस बजट के प्रपोज किया है कि एक PPP मॉडल से जलंधर के एक बड़ा मॉडर्न आइकॉनिक स्टेडियम जोड़ा वो जलंधर वास्ते दिता जाए। स्पीकर साहब जी पैरा 59 के स्पीकर साहब जी नवी इंडस्ट्रियल पॉलिसी वो तो 2017 ही उन्होंने नशर कर दी गई सी और कारोबारियों के बड़ी दिलचस्पी है इस इंडस्ट्रियल पॉलिसी की। और स्पीकर साहब इस साल एक वुड बेस्ड इंडस्ट्रियल पार्क वो पंजाब च लैके आ रहे हैं क्योंकि जी सोशल फॉरेस्ट्री की सारी जी लकड़ सी वो या तो यमुनानगर जाती सी और यमुनानगर के फिर किसान का बड़ा उत्थे लुट घसुट हुंदी सी। ये फैसला किया कि यह जिहड़ा वुड बेस्ड इंडस्ट्रियल पार्क है यह पंजाब च आवे। ये वुड इंडस्ट्री नू लाइसेंस राज ने बड़ा मुतासर किया सी, ये लाइसेंस का सिस्टम इन्ना सरल हो जाए कि सारे इंडिया की वुड प्रोसैसिंग वो पंजाब च होवे, उन्हूं देखते हुए ये पार्क बनाउण जा रहे हैं और लकड़ की ढोवा ढवाई भी सरल हो जाए। ये सारा इस साल का साडा मनसूबा है। इसे तरह ही स्पीकर साहब इंडस्ट्री जिहड़ी है पंजाब की वो कॉम्पीटिशन चो बाहर हो चुकी है और इंडस्ट्री नू कॉम्पीटिशन च लियाण वास्ते जिहड़ी सबसिडाइज्ड पावर सी कि 5 रुपए असी यूनिट देना है उहदे लई इस बजट के 1513 करोड़ रुपया वो मखसूस किया गया। स्पीकर साहब जे कैप्टन अमरिंदर सिंह साहब इस गल उन्होंने सरकार इस गल से संजीदा सी कि इंडस्ट्री नूं पंजाब दे विच रिवाइव करना है तो एक टेस्ट केस जिहड़े कोई टेस्ट केस हुंदा है वो मंडी गोबिंदगढ़ सी कि जे मंडी गोबिंदगढ़ बहाल हो जाती है जिवें स्टालिनग्राड की लड़ाई सी कि जे मंडी गोबिंदगढ़ रिवाइव हो जाती है तो पंजाब रिवाइव हो जाऊगा। और स्पीकर साहब मैनू इस गल की खुशी है कि पिछले 2 साल और मैं इंडस्ट्रीज मिनिस्टर अरोड़ा साहब को इस गल की बधाई दिना, ये हर चौथे दिन मंडी गोबिंदगढ़ बैठे होंगे हैं और मैं MLA साहब को भी इस गल की बधाई दिना कि 10 नवे यूनिट जिहड़े है जिहड़े 5 साल तो बंद पए सी वो चालू हो गए। इस दे नाल नाल स्पीकर साहब 60 नवे यूनिट मंडी गोबिंदगढ़ आ गए, 36 ने एक्सटेंशन मंग लिया, 63 ने नवे लोड का अपलाई करता, 71 नवे इलेक्ट्रिसिटी कनेक्शन जिहड़े है वो जारी कर दिते। स्पीकर साहब पंजाब की कामयाबी का मैं समझदा कि मंडी गोबिंदगढ़ सब तो वड्डा हिस्सा है। स्पीकर साहब एक नवी पॉलिसी पंजाब सरकार लेके आ रही है, मैं अगेन इंडस्ट्रीज मिनिस्टर नूं इस गल की बधाई दिना कि जिनी भी सरकारी खरीद होगी 50% रिजर्वेशन या राखवाकरण जिहड़ा है वो पंजाब की इंडस्ट्री नूं मिलेगा। पंजाब दे विच जिहड़ा पंजाब दे विच चीज बन रही है तो ये पंजाब की इंडस्ट्री नूं तरजीह दित्ती जाऊगी, बशर्त सिर्फ इन्ना है कि जिहड़ी चीज बन रही है उहदा घट्टो घट 40% कंपोनेंट पंजाब च बनिया होवे और दूजा यह है कि जिहड़ा टेंडर होवे वो 15% L1 दे नेड़े तेड़े होवे, जे 15% च आ जांदा है देन प्रेफरेंस विल बी गिवन टू पंजाबी इंडस्ट्री। इसे तरह ही स्पीकर साहब पंजाब की इकोनमी जिहड़ी है ये हुण जिन्हों कहते हैं कि टूरिज्म इंडस्ट्री जिहड़ी है इहनू बहाल कर सकती है। सिद्धू साहब लगे हुए है और एक इन्हों का अपना परसोना भी है और ही इज द करैक्ट एंबैसडर टू बी द टूरिस्ट द फेस ऑफ पंजाब टूरिज्म। और ये स्पीकर साहब मैं जिहड़ा अमृतसर शहर है जिहड़ा कि ना केवल हिंदुस्तान च, पहला तो हिंदुस्तान च कहते होंगे कि गोल्डन ट्राइंगल है, हुण एक क्वाड्रेंगल तब्दील हो गया। अमृतसर शहर नूं एक आइकॉनिक सिटी बनाने वास्ते स्पीकर साहब मैं समझदा कि सब तो पहला इंटरनेशनल लेवल दे जिहड़े आर्किटेक्ट्स है टाउन प्लैनर्स है वो जिहड़े कंसोर्टियम है उन्होंने जदों ताईं असीं इत्थे बुला के और उन्हां दा सलाह करके और अमृतसर का नक्शा नहीं बनाउंदे उदों ताईं अमृतसर अगे नहीं वधूगा। और मैं स्पीकर साहब इस साल वो जिहड़े आर्किटेक्ट ते कंसल्टेंट आउणगे उन्हां दी फीस
ਉਹਨਾਂ ਦੀ ਫੀਸ ਵਾਸਤੇ 10 ਕਰੋੜ ਰੁਪਏ ਬਜਟ ਚ ਰੱਖਿਆ ਔਰ ਜੇ ਹੋਰ ਲੋੜ ਪਈ ਤਾਂ ਹੋਰ ਵੀ ਹੋ ਜਾਏਗਾ। ਸਪੀਕਰ ਸਾਹਿਬ ਜਿਵੇਂ ਕੁਰਬੂਜ਼ੀਅਰ ਨੇ ਆ ਕੇ ਚੰਡੀਗੜ੍ਹ ਸ਼ਹਿਰ ਵਸਾਇਆ ਸੀ ਉਵੇਂ ਹੀ ਕੋਈ ਬਾਹਰਲਾ ਆਪਾਂ ਨੂੰ ਕੋਈ ਸਿਆਣਾ ਹੈ ਜਿਹੜੇ ਜਿਨ੍ਹਾਂ ਨੂੰ ਟਾਊਨ ਪਲੈਨਿੰਗ ਦਾ, ਸੋ ਅੰਮ੍ਰਿਤਸਰ ਇਜ਼ ਐਕਚੁਅਲੀ ਦਾ ਫੋਕਸ ਏਰੀਆ ਆਫ ਦਿਸ ਬਜਟ। ਸਪੀਕਰ ਸਾਹਿਬ ਸਾਡੀ ਇਹ ਬੜੀ ਖੁਸ਼ਕਿਸਮਤੀ ਹੈ ਔਰ ਮੈਂ ਸਮਝਦਾ ਬੜੇ ਵੱਡੇ ਭਾਗ ਹੈ ਕਿ ਅਸੀਂ ਜ਼ਿੰਦਾ ਹੈ ਇੱਕ ਇਸ ਦੌਰ ਦੇ ਵਿੱਚ ਜਦੋਂ ਸਾਡੀ ਉਮਰ ਦੇ ਵਿੱਚ ਗੁਰੂ ਨਾਨਕ ਦੇਵ ਪਾਤਸ਼ਾਹ ਦਾ 550ਵਾਂ ਪ੍ਰਕਾਸ਼ ਉਤਸਵ ਜਿਹੜਾ ਹੈ ਉਹ ਮਨਾਇਆ ਜਾਏਗਾ ਔਰ ਇਸ ਪ੍ਰਕਾਸ਼ ਉਤਸਵ ਨੂੰ ਬੜੇ ਜੋਸ਼ੋ ਖਰੋਸ਼ ਨਾਲ ਔਰ ਦੁਨੀਆ ਦੇ ਹਰ ਕੋਨੇ ਦੇ ਵਿੱਚ ਬਾਬਾ ਨਾਨਕ ਦੇ ਜਿਹੜਾ ਵੈਦਾਨੀਅਤ ਹੈ ਉਹਦਾ ਪੈਗਾਮ ਪਹੁੰਚੇ ਤਾਂ ਇਸ ਸਾਲ ਬੜਾ ਨਿਮਾਣਾ ਜਿਹਾ ਬਜਟ ਦੇ ਵਿੱਚ 300 ਕਰੋੜ ਜਿਹੜਾ ਹੈ ਉਹ ਤਜਵੀਜ਼ ਕੀਤਾ ਗਿਆ ਔਰ ਇਸ ਦੇ ਨਾਲ ਨਾਲ ਸਪੀਕਰ ਸਾਹਿਬ ਬਾਬਾ ਡੇਰਾ ਬਾਬਾ ਨਾਨਕ ਡਿਵੈਲਪਮੈਂਟ ਅਥਾਰਿਟੀ ਇਹ ਵੀ ਕਾਇਮ ਕੀਤੀ ਗਈ ਹੈ। ਮਿਨਿਸਟਰ ਸਾਹਿਬ ਔਰ ਸਾਰੇ ਉਹਨਾਂ ਦੀਆਂ ਦੁਆਵਾਂ ਸੀ ਔਰ ਇਹਨਾਂ ਦੀ ਇੱਛਾਵਾਂ ਸੀ ਜਿਹਨਾਂ ਨੂੰ ਬੂਰ ਪੈ ਗਿਆ ਔਰ ਇਹਦੇ ਲਈ 25 ਕਰੋੜ ਰੁਪਇਆ ਇਸ ਡਿਵੈਲਪਮੈਂਟ ਅਥਾਰਿਟੀ ਵਾਸਤੇ ਰੱਖਿਆ ਗਿਆ। ਇਹਦੇ ਨਾਲ ਨਾਲ ਸਪੀਕਰ ਸਾਹਿਬ ਮੈਂ ਇਹ ਵੀ ਆਸ ਰੱਖਦਾ ਹੈ, ਪਤਾ ਨਹੀਂ ਇੱਕ ਗੁਨਾਹਗਾਰ ਬੰਦੇ ਦੀ ਪਰਮਾਤਮਾ ਅਰਦਾਸ ਮੰਨ ਲੂਗਾ ਕਿ ਨਹੀਂ, ਕਿ ਇਸ ਸਾਲ ਦੇ ਵਿੱਚ ਕਰਤਾਰਪੁਰ ਲਾਂਘਾ ਜਿਹੜਾ ਉਹ ਬਾਬਾ ਨਾਨਕ ਦੀ 550ਵੀਂ ਪ੍ਰਕਾਸ਼ ਉਤਸਵ ਉਹ ਵੀ ਇਸ ਸਾਲ ਪੂਰਾ ਹੋ ਜਾਏ। ਸਪੀਕਰ ਸਾਹਿਬ ਇਸੇ ਦੇ ਨਾਲ ਨਾਲ ਸਪੀਕਰ ਸਾਹਿਬ ਜਲ੍ਹਿਆਂ ਵਾਲਾ ਬਾਗ ਉਹਦੀ ਵੀ ਸ਼ਤਾਬਦੀ ਇਸ ਸਾਲ ਆ ਰਹੀ ਅਗਲੇ 2-3 ਮਹੀਨਿਆਂ ਦੇ ਵਿੱਚ ਔਰ ਇਹ ਜਿਵੇਂ ਕਿ ਮੈਂਬਰਾਨ ਜਾਣਦੇ ਹੈ ਕਿ ਇਹ ਜਿਹੜੀ ਇੰਡੀਆ ਦੀ ਆਜ਼ਾਦੀ ਦੀ ਤਹਿਰੀਕ ਸੀ ਅੰਮ੍ਰਿਤਸਰ ਇੱਕ ਅਨਓਫਿਸ਼ੀਅਲ ਕੈਪੀਟਲ ਸੀ ਔਰ ਜਲ੍ਹਿਆਂ ਵਾਲਾ ਬਾਗ ਦਾ ਜਿੱਦਣ ਸਾਕਾ ਹੋਇਆ ਤਾਂ ਇੱਕ ਗੱਲ ਤਾਂ ਉਸ ਦਿਨ ਤੈਅ ਹੋ ਗਈ ਸੀ 13 ਅਪ੍ਰੈਲ 1919 ਨੂੰ ਕਿ ਅੰਗਰੇਜ਼ ਦੀਆਂ ਜੜ੍ਹਾਂ ਜਿਹੜੀਆਂ ਉਹ ਉਹਦੇ ਸਾਮਰਾਜ ਦੀਆਂ ਜੜ੍ਹਾਂ ਇਹ ਹਿੰਦੁਸਤਾਨ 'ਚੋਂ ਉਜੜਾ ਹਿੱਲ ਚੁੱਕੀਆਂ ਔਰ ਇਹ ਆਉਣ ਵਾਲੀਆਂ ਨਸਲਾਂ ਨੂੰ ਹਮੇਸ਼ਾ ਯਾਦ ਕਰਾਉਣਾ ਪੈਣਾ ਔਰ ਆਉਣ ਵਾਲੀਆਂ ਨਸਲਾਂ ਇਹ ਭੁੱਲਣ ਨਾ ਕਿ ਕਿਹੜੇ ਭਾਅ ਖਰੀਦੀ ਸੀ। ਇਹ ਆਜ਼ਾਦੀ ਕੋਈ ਮੂੰਗਫਲੀਆਂ ਵੇਚ ਕੇ ਜਾਂ ਕੋਈ ਰਿਓੜੀਆਂ ਵੱਟੇ ਤਾਂ ਨਹੀਂ ਖਰੀਦੀ, ਇਹ ਤਾਂ ਕੁਰਬਾਨੀਆਂ ਨਾਲ ਖਰੀਦੀ ਸੀ ਔਰ ਇਸ ਸਾਰਾ ਸਾਲ ਸਪੀਕਰ ਸਾਹਿਬ ਜਿਹੜੇ ਕਿ ਇਹਦੇ ਵਿੱਚ ਸੈਮੀਨਾਰ ਵੀ ਹੋਣੇ ਹੈ, ਇਹਦੇ ਵਿੱਚ ਆਮ ਜਲਸੇ ਵੀ ਉੱਥੇ ਅੰਮ੍ਰਿਤਸਰ ਕਰਨੇ ਹੈ। ਮੈਨੂੰ ਬੜੀ ਆਸ ਸੀ ਕਿ ਭਾਰਤ ਸਰਕਾਰ ਇੱਕ ਵੱਡੀ ਰਕਮ ਮਖਸੂਸ ਕਰੂਗੀ ਪਰ ਉਹ ਨਹੀਂ ਹੋ ਪਾਈ, ਸੋ 5 ਕਰੋੜ ਰੁਪਇਆ ਜਿਹੜਾ ਇਹ ਸਟੇਟ ਬਜਟ 'ਚੋਂ ਅਸੀਂ ਰੱਖਿਆ ਹੋਇਆ। ਸਪੀਕਰ ਸਾਹਿਬ ਉਸੇ ਤਰ੍ਹਾਂ ਹੀ ਰਾਸ਼ਟਰੀ ਪਿਤਾ ਮੋਹਨਦਾਸ ਕਰਮਚੰਦ ਗਾਂਧੀ ਸਾਹਿਬ ਜਿਨ੍ਹਾਂ ਨੇ ਮੁਲਕ ਨੂੰ ਇੱਕ ਬੜਾ ਮਾਰਗਦਰਸ਼ਨ ਦਿੱਤਾ, ਉਹਨਾਂ ਦੀ ਤਸਵੀਰ ਹਮੇਸ਼ਾ ਮੱਥੇ ਲੱਗਦੀ ਹੈ, 5 ਫੁੱਟ 3 ਇੰਚ ਉਹਨਾਂ ਦਾ ਕੱਦ ਸੀ ਔਰ ਮੈਥੋਂ ਵੀ ਉੱਚੇ ਉੱਚੇ ਦਰਸ਼ਨੀ ਜਵਾਨ ਅੰਗਰੇਜ਼ ਦੀ ਫੌਜ ਸਿਪਾਹੀ ਭਰਤੀ ਹੋਇਆ ਕਰਦੇ ਸੀ ਔਰ ਅੰਗਰੇਜ਼ ਸਾਮਰਾਜ ਨੂੰ ਗੋਡਿਆਂ ਤੇ ਲੈ ਆਉਂਦਾ। ਸੋ ਉਹਨਾਂ ਦੀ ਵੀ 150ਵੀਂ ਯੌਮੇ ਪੈਦਾਇਸ਼ ਜਿਹੜੀ ਹੈ ਉਹ ਬੜੀ ਧੂਮਧਾਮ ਨਾਲ ਹਰ ਸਕੂਲ ਹਰ ਯੂਨੀਵਰਸਿਟੀ 'ਚ ਮਨਾਉਣ ਦਾ ਫੈਸਲਾ ਕੀਤਾ ਹੈ ਔਰ ਸਪੀਕਰ ਸਾਹਿਬ ਤੁਸੀਂ ਵੀ ਮੁਬਾਰਕ ਦੇ ਮੁਸ਼ਤਕ ਹੋ ਕਿ ਸ਼੍ਰੀ ਅਨੰਦਪੁਰ ਸਾਹਿਬ ਨੈਣਾ ਦੇਵੀ ਰੂਪ 'ਤੇ ਇਹ ਵੀ ਹਿਮਾਚਲ ਪ੍ਰਦੇਸ਼ ਨਾਲ ਜਿਹੜੀ ਤੁਸੀਂ ਦਸਤਖਤ ਕੀਤੇ ਹੈ ਇੱਕ ਸਪੈਸ਼ਲ ਪਰਪਸ ਵਹੀਕਲ ਬਣਾਈ ਹੈ, ਉਹ ਵੀ ਸਾਡੀ ਕੋਸ਼ਿਸ਼ ਹੋਏਗੀ ਕਿ ਉਹ ਛੇਤੀ ਜਿਹੜਾ ਹੈ ਉਹ ਰੋਕ ਪਏ ਕਿਉਂਕਿ ਉਹ ਦੁਨੀਆ ਦੇ 2 ਅਜ਼ੀਮ ਧਰਮਾਂ ਨੂੰ ਔਰ 2 ਅਜ਼ੀਮ ਲੋਕਾਂ ਨੂੰ ਸਟੇਟਾਂ ਨੂੰ ਵੀ ਜੋੜੇਗਾ। ਸੋ ਮੈਨੂੰ ਉਸ ਗੱਲ ਦੀ ਵੀ ਬੜੀ ਖੁਸ਼ੀ ਹੈ। ਸਪੀਕਰ ਸਾਹਿਬ ਮੈਂ ਪੈਰਾ 74 'ਤੇ ਪੰਜਾਬੀ ਖਾਣੇ ਦੀ ਹੌਸਲਾ ਅਫਜ਼ਾਈ ਇਹਦੇ ਲਈ ਮਿਨਿਸਟਰ ਸਾਹਿਬ ਨੇ ਹੁਕਮ ਕੀਤਾ ਸੀ ਕਿ ਹੁਸ਼ਿਆਰਪੁਰ ਦੇ ਵਿੱਚ ਇੱਕ ਫੂਡ ਸਟਰੀਟ ਜਿਹੜੀ ਹੈ ਉਹ ਕਾਇਮ ਕੀਤੀ ਜਾਵੇ ਔਰ ਬਿਨਾਂ ਸ਼ੱਕ ਸੋ ਪਟਿਆਲਾ ਅਤੇ ਬਠਿੰਡਾ ਅਤੇ ਹੁਸ਼ਿਆਰਪੁਰ ਦੇ ਵਿੱਚ ਫੂਡ ਸਟਰੀਟ ਔਰ ਕੋਸ਼ਿਸ਼ ਕਰਾਂਗੇ ਕਿ ਸਾਰੇ ਜ਼ਿਲ੍ਹਿਆਂ ਦੇ ਵਿੱਚ ਪੰਜਾਬੀ ਜ਼ਾਇਕਾ ਪੰਜਾਬੀ ਖਾਣਾ ਜਿਹੜਾ ਹੈ ਔਰ ਇਹਦੀ ਮਕਬੂਲੀਅਤ ਜਿਹੜੀ ਹੈ ਔਰ ਜਿਹੜੇ ਮਹਿਮਾਨ ਪੰਜਾਬ 'ਚ ਆਉਂਦੇ ਹੈ ਉਹਨਾਂ ਨੂੰ ਹਮੇਸ਼ਾ ਇਹਦੇ ਨਾਲ ਤਾਰੁਫ ਕਰਾਈਏ। ਸਪੀਕਰ ਸਾਹਿਬ ਮੈਂ ਇੱਕ ਸਭ ਤੋਂ ਜਿਹੜਾ ਅਹਿਮ ਚੈਪਟਰ ਹੈ ਇਸ ਬਜਟ ਦਾ ਉਹ 76 ਪੈਰਾ ਹੈ ਔਰ ਉਹ ਹੈ ਜੀ ਕਿ ਨਾਗਰਿਕ ਭਲਾਈ ਸਿਟੀਜ਼ਨ ਵੈਲਫੇਅਰ ਔਰ ਖਾਸ ਕਰਕੇ ਕਿਉਂਕਿ ਪੰਜਾਬ ਦਾ ਇੱਕ ਬੇਸ਼ਤਰ ਹਿੱਸਾ ਇੱਕ ਵੱਡਾ ਹਿੱਸਾ ਜਿਹੜਾ ਹੈ ਉਹ SC ਅਤੇ ST ਕੰਪੋਨੈਂਟ ਹੈ ਔਰ ਇਹ ਇਸ ਸਾਲ ਜਿਹੜਾ ਇਸ ਪਲਾਨ ਦੇ ਵਿੱਚ 1228 ਕਰੋੜ ਰੁਪਇਆ ਇਸ ਮੱਦ ਦੇ ਵਿੱਚ ਰੱਖਿਆ ਗਿਆ ਔਰ ਟੋਟਲ ਜਿਹੜਾ ST ਸਬ ਪਲਾਨ ਹੈ ਇਹ 6,259 ਕਰੋੜ ਸਪੀਕਰ ਸਾਹਿਬ ਰੱਖਿਆ ਗਿਆ। ਪੋਸਟ ਮੈਟ੍ਰਿਕ ਪ੍ਰੀ ਮੈਟ੍ਰਿਕ ਦੀ ਸਕਾਲਰਸ਼ਿਪ ਦਾ ਕਿਉਂਕਿ ਬੜੇ ਘਪਲੇ ਹੋਏ ਸੀ ਸਪੀਕਰ ਸਾਹਿਬ
और ये ऑडिट जेड़ा है ये मुकम्मल हो चुका है और ऑडिट जेड़ा है ये तकरीबन 2026 ता प्राइवेट कॉलेजों ना सी ते 2081 सरकारी कॉलेजों ना सी सो बावजूद इसके कि ऑडिट चो बड़े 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 फर्क निकले हैं पर कोई भी बेकसूर स्टूडेंट जेड़ा है उन्हों इस स्कॉलरशिप तो वांझे नहीं रखा गया और पैसे रिलीज कर देते गए स्पीकर साहब आशीर्वाद जेड़ी स्कीम है सरकार दी और इनू हुण वधा के 21,000 इहदे लई 100 करोड़ रुपया इस बजट च रखा गया उसे तरह ही प्रधानमंत्री आदर्श ग्राम योजना स्पीकर साहब वह पिंड जेड़े की जिन्हां च अक्सरियत आबादी एस सी दी है ये उन्हां पिंडां वास्ते 30 करोड़ रुपया अड रखा गया स्पीकर साहब बैकफिनको पंजाब स्टेट शेड्यूल कास्ट कारपोरेशन ने पिछले साल 14,260 लोगों के लोन माफ किए और बीसी कारपोरेशन ने 1,630 लाभदारियों के या लोनिया के लोन माफ किए स्पीकर साहब वड्डा पैरा 81 ये बड़ा वड्डा मद है पंजाब सरकार का सोशल सिक्योरिटी वुमेन एंड चाइल्ड डिवेलपमेंट ये पिछले साल नालों वधा के इस साल 2,835.82 करोड़ रुपया रखा गया जिदे विच की ओल्ड एज पेंशन हैंडीकैप पेंशन भी आ जाती है स्पीकर साहब इस तरह ही 82 पैरा दे विच तकरीबन 12 लाख बच्चों से गर्भवती स्त्रियों लिए उन्हां दे दुध पिलाउण वास्ते ते सप्लीमेंटरी न्यूट्रिशन वास्ते इंटीग्रेटेड चाइल्ड डिवेलपमेंट प्रोग्राम ये तहत 736.99 करोड़ रुपया रखा गया एक पोषण अभियान चलता छोटे बच्चों को खुराक देने वास्ते स्पीकर साहब ये तहत 106 करोड़ रुपया रखा गया स्पीकर साहब ये नवी स्कीम पंजाब सरकार लेके आ रही है कि पंजाब के वख-वख जिलों के विच विरध आश्रम कायम किए जा मैनू वैसे तो शर्मिंदगी है शर्मिंदगी का बायस है पर यह भी हकीकत है कि कई बुजुर्ग जेड़े है जिन्हां दे बच्चे बेटे बेटियां नलायक या नाकाबिल हुंदे है सो उन्हां लई इस साल यह क्योंकि पायलट है 31 करोड़ ते 14 लाख रुपया यह बरनाला ते मानसा तो शुरू करन लगे स्पीकर साहब इसे तरह ही एक काफी है तो तजवीज का 22 की तकरीबन 6.5 लाख साढ़े जेडे बच्चे है वह किसी भी कारण वह हैंडीकैप्ट है माजूर है कोई बोल नहीं सकता कोई सुन नहीं सकता कई होर किस्म डिफॉर्मिटीज है और ये सरकारी स्कूल एक लुधियाने के कायम कर लगे हैं और यह रेजिडेंशियल स्कूल होएगा ये 15 करोड़ रुपया स्पीकर साहब ये डेफ एंड डम के हैंडीकैप्ट बच्चों वास्ते और स्पीकर साहब क्योंकि ये जेडे एजुकेटर्स होंगे है उन्होंने भी स्पेशलाइज्ड एजुकेशन चाहिए है इस करके उन्होंने सिखलाई वास्ते भी 15 करोड़ रुपया रखे सो 15 करोड़ स्कूल वास्ते और 15 करोड़ जेडे उत्थे उस्ताद या टीचर उत्थे होंगे स्पीकर साहब डिफेंस रिटायर्ड डिफेंस परसनल वास्ते 98.31 करोड़ और अमृतसर वॉर मेमोरियल क्योंकि मुकम्मल नहीं है वो वास्ते 8 करोड़ सैनिक स्कूल कपूरथला ग्रांट इन एड 5 करोड़ और मैनू कुछ दिन पहला कमांडेंट साहब की चिट्ठी आई सी स्पीकर साहब की जिहड़ा सैनिक स्कूल का बैंड है वो बैंड पुराना हो गया या नवे इंस्ट्रूमेंट्स चाहिए है तो बड़ी छोटी जी पर उन्होंने मेरे तो 12 लाख मंगया से उन्होंने 15 लाख रुपया सैनिक स्कूल के बैंड में भी इस साल बजट चो देता सर इस तरह ही स्पीकर साहब जिहड़ा भी बच्चा पंजाब का IMA या NDA के भर्ती हो जाता उन्होंने 1 लाख रुपए का वजीफा पंजाब सरकार दिंदी है वो तहत 4.30 करोड़ रुपया बजट रखा गया स्पीकर साहब मैं हुण आना पैरा 91 से पैरा 91 के स्पीकर साहब फूड एंड सिविल सप्लाईज हुण ताईं 36,34,000 का कवर जिहड़ा है ये जिहड़ा फ्री राशन मिलता है सरकार वालों और 19-20 के दौरान ये आधार कार्ड दे नाल लिंक हो गया ई पॉस मशीन के जरिए तकसीम किया जाएगा और ये सप्लाई चेन जी है ये भी टोटली कंप्यूटराइज हो जाए यदि मैनेजमेंट बैटर हो जाए स्पीकर साहब ये 5.75 करोड़ वो IT जिहड़ा इनू बैकबोन चाहिए है वो वास्ते रखा गया स्पीकर साहब मैं जिहड़ा अगली मद है जी सॉरी पैराग्राफ है 93 पेंडू विकास से पंचायत
ਸਪੀਕਰ ਸਾਹਿਬ ਇਸ ਮਤ ਦੇ ਵਿੱਚ ਔਰ ਬਾਜਵਾ ਸਾਹਿਬ ਬੜੀ ਮਿਹਨਤ ਕਰ ਰਹੇ ਹੈ ਇਸ ਡਿਪਾਰਟਮੈਂਟ ਨੂੰ ਇਸ ਸਾਲ 4,109.17 ਕਰੋੜ ਰੁਪਇਆ ਇਹ ਰੂਰਲ ਡਿਵੈਲਪਮੈਂਟ ਤੇ ਪੰਚਾਇਤ ਤੇ ਰੱਖਿਆ ਗਿਆ ਔਰ ਪਿਛਲੇ ਸਾਲ ਦੇ ਬਨਿਸਬਤ ਇਹ 36.8% ਜ਼ਿਆਦਾ ਹੈ ਸਪੀਕਰ ਸਾਹਿਬ ਇਹਨਾਂ ਨੇ ਜਿਵੇਂ ਸਮਾਰਟ ਸਿਟੀ ਕੈਂਪੇਨ ਚਲਾਈ ਹੈ ਗਵਰਨਮੈਂਟ ਆਫ ਇੰਡੀਆ ਨੇ ਪੰਜਾਬ ਸਰਕਾਰ ਦੀ ਇੱਕ ਨਵੀਂ ਸਕੀਮ ਹੈ ਸਮਾਰਟ ਵਿਲੇਜ ਕੈਂਪੇਨ ਔਰ ਸਮਾਰਟ ਵਿਲੇਜ ਕੈਂਪੇਨ ਦੇ ਤਹਿਤ 2600 ਕਰੋੜ ਰੁਪਇਆ ਇਹ ਸਮਾਰਟ ਵਿਲੇਜ ਵਾਸਤੇ ਰੱਖਿਆ ਗਿਆ ਔਰ ਸਪੀਕਰ ਸਾਹਿਬ ਇਸੇ ਤਰ੍ਹਾਂ ਹੀ ਜਿਹੜੇ ਸਮਾਰਟ ਪਿੰਡ ਬਣਨਗੇ ਔਰ ਜਿਹੜੇ ਸਭ ਤੋਂ ਬੈਟਰ ਹੋਣਗੇ ਉਹਨਾਂ ਨੂੰ ਇਨਾਮ ਦੇ ਤੌਰ ਤੇ 5 ਕਰੋੜ ਰੁਪਇਆ ਵੱਖਰਾ ਰੱਖਿਆ ਗਿਆ ਤਾਂ ਕਿ ਪੰਚਾਇਤਾਂ ਜਿਹੜੀਆਂ ਇਹ ਦਿਲਚਸਪੀ ਨਾਲ ਔਰ ਮਿਹਨਤ ਨਾਲ ਆਪਣੇ ਪਿੰਡਾਂ ਚ ਕੰਮ ਕਰਨ ਮਨਰੇਗਾ ਸਕੀਮ ਵਾਸਤੇ ਸਪੀਕਰ ਸਾਹਿਬ 500 ਕਰੋੜ ਰੱਖਿਆ ਗਿਆ ਔਰ ਪਿਛਲੇ ਸਾਲ ਦੇ ਬਨਿਸਬਤ 92% ਜ਼ਿਆਦਾ ਇਹ ਆਲਮੋਸਟ ਡਬਲ ਕਰਤਾ ਜੀ ਮਨਰੇਗਾ ਦਾ ਬਾਜਵਾ ਸਾਹਿਬ ਤੁਹਾਨੂੰ ਬਹੁਤ ਬਹੁਤ ਵਧਾਈ ਹੋਵੇ ਪ੍ਰਧਾਨ ਮੰਤਰੀ ਆਵਾਸ ਯੋਜਨਾ ਚ 14,000 ਘਰ ਬਣਨੇ ਸੀ ਸਪੀਕਰ ਸਾਹਿਬ 8,000 ਮੁਕੰਮਲ ਹੋ ਗਏ ਹੈ ਬਾਕੀ ਜਿਹੜੇ ਹੈਗੇ ਉਹ ਮੁਕੰਮਲ ਇਸ ਸਾਲ ਚ ਹੋ ਜਾਣਗੇ ਇਸੇ ਤਰ੍ਹਾਂ ਹੀ ਸਪੀਕਰ ਸਾਹਿਬ ਇੱਕ ਨਵੀਂ ਸਕੀਮ ਪੈਰਾ 100 ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਜਿਹੜੇ ਪਿੰਡਾਂ ਕੋਲੇ ਆਪਦਾ ਸੋਰਸ ਰੈਵਨਿਊ ਦਾ ਤਾਂ ਉਹਨਾਂ ਨੂੰ ਸੋਲਿਡ ਵੇਸਟ ਮੈਨੇਜਮੈਂਟ ਔਰ ਉਸੇ ਤਰ੍ਹਾਂ 101 ਦੇ ਵਿੱਚ ਲਿਕੁਇਡ ਵੇਸਟ ਮੈਨੇਜਮੈਂਟ ਇਹ ਪਿਛਲੇ ਸਾਲ ਐਸ ਪਾਇਲਟ ਸਪੀਕਰ ਸਾਹਿਬ ਭਵਾਨੀਗੜ੍ਹ ਬਲਾਕ ਸ਼ੁਰੂ ਕੀਤਾ ਸੀ ਇਹ ਕਾਮਯਾਬ ਰਿਹਾ ਪਿੰਡਾਂ ਦੇ ਟੋਭੇ ਪਿੰਡਾਂ ਦੇ ਛੱਪੜ ਜਿਹੜੇ ਹੈ ਉਹ ਗੰਦਾ ਪਾਣੀ ਸਾਫ਼ ਪਾਣੀ ਉਹ ਸਾਰਾ ਸੈਪਰੇਟ ਕਰਕੇ ਔਰ ਇਹਦੇ ਲਈ 50 ਕਰੋੜ ਰੁਪਇਆ ਇਸ ਮੱਦ 'ਚ ਰੱਖਿਆ ਗਿਆ ਇਸੇ ਤਰ੍ਹਾਂ ਹੀ ਸਪੀਕਰ ਸਾਹਿਬ ਇਹ ਪੰਜਾਬ ਰੂਰਲ ਆਵਾਸ ਯੋਜਨਾ ਇਹ ਨਵੀਂ ਸਕੀਮ ਸ਼ੁਰੂ ਕੀਤੀ ਹੈ ਕਿ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਤਾਂ ਜਿਹੜੇ ਘਰ ਮਿਲਦੇ ਸੀਗੇ ਜਿੰਨਾ ਬੇਘਰਾਂ ਨੂੰ ਪਿੰਡਾਂ 'ਚ ਨਹੀਂ ਸੀ ਇਸ ਸਾਲ ਪਾਇਲਟ ਦੇ ਤੌਰ ਤੇ 20 ਕਰੋੜ ਰੁਪਇਆ ਇਹਦੇ ਵਾਸਤੇ ਵੀ ਰੱਖਿਆ ਗਿਆ ਸਪੀਕਰ ਸਾਹਿਬ 103 ਸਕੂਲ ਐਜੂਕੇਸ਼ਨ ਦੇ ਵਿੱਚ ਤੇ ਮੈਂ ਪੈਰਾਂ ਤੇ ਆਉਂਦਾ ਜੀ ਕਿਉਂਕਿ ਸਾਡੇ ਕੋਲੇ ਤਕਰੀਬਨ 12,921 ਪ੍ਰਾਇਮਰੀ ਸਕੂਲ ਹੈ 2,672 ਮਿਡਲ ਸਕੂਲ ਹੈ 1744 ਹਾਈ ਸਕੂਲ ਹੈ ਤੇ 199 ਮਿਡਲ ਸਕੂਲ ਹੈ ਸੋਰੀ ਸੀਨੀਅਰ ਸੈਕੰਡਰੀ ਸਕੂਲ ਹੈ ਇਹਨਾਂ ਨੂੰ ਤਕਰੀਬਨ 2387 ਨੂੰ ਇੰਗਲਿਸ਼ ਮੀਡੀਅਮ ਕਰ ਦਿੱਤਾ ਗਿਆ ਸਪੀਕਰ ਸਾਹਿਬ ਸਾਡੀ ਇਹ ਕੋਸ਼ਿਸ਼ ਤੇ ਕਾਵਿਸ਼ ਹੈ ਕਿ ਇਸ ਸਾਲ ਹੋਰ ਸਕੂਲਾਂ ਨੂੰ ਇੰਗਲਿਸ਼ ਮੀਡੀਅਮ ਤਾਂ ਕਿ ਸਾਡੇ ਬੱਚੇ ਨੈਸ਼ਨਲ ਲੈਵਲ ਤੇ ਜਾਂ ਇੰਟਰਨੈਸ਼ਨਲ ਲੈਵਲ ਤੇ ਜੌਬ ਮਾਰਕੀਟ ਦੇ ਵਿੱਚ ਕੰਪੀਟੀਸ਼ਨ 'ਚ ਆ ਜਾਣ ਸਪੀਕਰ ਸਾਹਿਬ ਮੈਂ ਪੈਰਾ ਆਉਂਦਾ 106 ਦੇ ਵਿੱਚ ਪੰਜਾਬ ਸਰਕਾਰ ਨੇ 261 ਸਮਾਰਟ ਸਕੂਲ ਕਾਇਮ ਕੀਤੇ ਹੈ ਔਰ ਇਸ ਸਾਲ 20 ਕਰੋੜ ਰੁਪਇਆ ਹੋਰ ਸਮਾਰਟ ਸਕੂਲ ਦੀ ਸਥਾਪਨਾ ਵਾਸਤੇ ਰੱਖਿਆ 21,000 ਸਮਾਰਟ ਕਲਾਸਰੂਮ ਨੇ ਔਰ ਇਹਨਾਂ ਕਲਾਸਰੂਮਾਂ ਦੇ ਵਿੱਚ ਮਾਡਰਨ ICT ਪ੍ਰੋਜੈਕਟਰ ਵਗੈਰਾ ਵਗੈਰਾ ਤੋਂ ਪਹਿਲੀ ਤੋਂ 10ਵੀਂ ਕਲਾਸ ਤੇ ਸਾਰੇ ਜਿੰਨੇ ਵੀ ਪੰਜਾਬ ਦੇ ਸਕੂਲ ਹੈ ਉਹਨਾਂ ਦਾ ਜਿਹੜਾ ਟੀਚਿੰਗ ਦਾ ਈ ਕੰਟੈਂਟ ਹੈ ਸਪੀਕਰ ਸਾਹਿਬ ਉਹ ਸਾਰਾ ਈ ਕੰਟੈਂਟ ਸਿਲੇਬਸ ਤਿਆਰ ਹੋ ਚੁੱਕਿਆ ਸੋ ਸੋਨੀ ਸਾਹਿਬ ਥੈਂਕ ਯੂ ਵੈਰੀ ਮੱਚ ਕਿ ਤੁਸੀਂ ਇਹ ਕਰਤਾ ਔਰ ਪ੍ਰੀ ਪ੍ਰਾਇਮਰੀ ਕਲਾਸਿਸ ਦਾ ਈ ਕੰਟੈਂਟ ਤਿਆਰ ਕੀਤਾ ਜਾ ਰਿਹਾ ਸਪੀਕਰ ਸਾਹਿਬ ਮੈਨੂੰ ਇਹ ਦੱਸ ਕੇ ਤੁਹਾਨੂੰ ਖੁਸ਼ੀ ਹੋਏਗੀ ਕਿ ਇੱਕ ਜਿੰਨੀਆਂ ਵੀ ਟੀਚਿੰਗ ਦੀਆਂ ਜਿੰਨੀਆਂ ਵੀ ਸਕੀਮਾਂ ਸੀਗੀਆਂ ਸਰਵ ਸਿੱਖਿਆ ਅਭਿਆਨ ਰਾਸ਼ਟਰੀ ਮਾਧਿਅਮ ਸਿੱਖਿਆ ਅਭਿਆਨ ਵੋਕੇਸ਼ਨਲ ਇਹਨਾਂ ਨੂੰ ਅਸੀਂ ਦੋ ਹੁਣ ਸਕੀਮਾਂ 'ਚ ਲੈ ਲਿਆ ਇਹਦਾ ਨਾਂ ਰੱਖਿਆ ਜੀ ਸਮਰਗਿਆ ਸਿੱਖਿਆ ਅਭਿਆਨ ਔਰ ਇਹਦੇ ਵਿੱਚ ਜਿਹੜਾ ਐਲੀਮੈਂਟਰੀ ਹੈ ਉਹਦੇ ਲਈ 750 ਕਰੋੜ ਤੇ ਜਿਹੜਾ ਸੈਕੰਡਰੀ ਹੈ ਉਹਦੇ ਲਈ 323 ਕਰੋੜ ਮਖਸੂਸ ਕੀਤਾ ਗਿਆ ਸਪੀਕਰ ਸਾਹਿਬ ਮਲੇਰਕੋਟਲਾ ਦੇ ਵਿੱਚ ਲੜਕੀਆਂ ਦਾ ਗਵਰਨਮੈਂਟ ਸੀਨੀਅਰ ਸੈਕੰਡਰੀ ਸਕੂਲ ਦੀ ਬਿਲਡਿੰਗ ਉਹ ਬੜੀ ਖਸਤਾ ਹਾਲਤ ਸੀ ਮੇਰੀ ਛੋਟੀ ਭੈਣ ਨੇ ਇਹ ਦੱਸਿਆ ਕਿ ਅੰਦਰੂਨ ਸ਼ਹਿਰ ਦੇ ਵਿੱਚ ਹੈ ਉਹਦੇ ਲਈ 5 ਕਰੋੜ ਰੁਪਇਆ ਜਿਹੜਾ ਉਹ ਬਿਲਡਿੰਗ ਬਿਲਕੁਲ ਨਵੀਂ ਬਣ ਜੇ ਜੀ ਉਹਦੇ ਵਾਸਤੇ ਮਖਸੂਸ ਕੀਤਾ ਗਿਆ ਉਸੇ ਤਰ੍ਹਾਂ ਹੀ ਸਪੀਕਰ ਸਾਹਿਬ ਜਿਹੜੀ ਹਾਇਰ ਐਜੂਕੇਸ਼ਨ ਹੈ ਇਹਦਾ ਮਿਆਰ ਕਿਵੇਂ ਚੱਕਿਆ ਜਾਵੇ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਇਨਰੋਲਮੈਂਟ ਜਿਹੜੀ ਹੈ ਉਹ ਪੰਜਾਬ 'ਚ ਨੈਸ਼ਨਲ ਐਵਰੇਜ ਨਾਲੋਂ 5% ਅੱਗੇ ਉੱਤੇ ਹੈ 30% ਤੇ ਹੈ ਸਾਡਾ 2022 'ਚ 32% ਇਨਰੋਲਮੈਂਟ ਦਾ ਟੀਚਾ ਹੈ ਔਰ ਮੈਨੂੰ ਯਕੀਨ ਹੈ ਪੂਰਵ ਯਕੀਨ ਹੈ ਕਿ ਇਹ 32 ਦਾ ਟੀਚਾ ਅਸੀਂ ਇਸੇ ਸਾਲ 'ਚ ਹੀ ਪੂਰਾ ਕਰ ਜਾਂਗੇ ਸਪੀਕਰ ਸਾਹਿਬ ਮੈਨੂੰ ਇਸ ਗੱਲ ਦੱਸਦਿਆਂ ਖੁਸ਼ੀ ਹੈ ਕਿ ਮੋਗੇ ਦੇ ਵਿੱਚ ਇੱਕ ਨਵਾਂ ਮਾਡਲ ਡਿਗਰੀ ਕਾਲਜ ਜਿਹੜਾ
ਉਹ ਬਾਬਾ ਨਾਨਕ ਦੇ 550 ਪ੍ਰਕਾਸ਼ ਉਤਸਵ ਦੇ ਸਾਲ ਇਹ ਕਾਇਮ ਕੀਤਾ ਜਾ ਰਿਹਾ ਹੈ ਔਰ ਸੁਲਤਾਨਪੁਰ ਲੋਧੀ ਦਾ ਜਿਹੜਾ ਬੇਬੇ ਨਾਨਕੀ ਗਰਲਸ ਕਾਲਜ ਹੈ ਉਹਦੇ ਵਾਸਤੇ 10 ਕਰੋੜ ਰੁਪਇਆ ਜਿਹੜਾ ਇਸ ਬਜਟ 'ਚ ਰੱਖਿਆ ਗਿਆ। ਉਸੇ ਤਰ੍ਹਾਂ ਹੀ ਸਪੀਕਰ ਸਾਹਿਬ, ਕੁਛ ਪੰਜਾਬ ਦੇ ਜਿਹੜੇ ਦਿਹਾਤ ਦੇ ਇਲਾਕੇ ਹੈ ਜਿੱਥੇ ਕੋਈ ਡਿਗਰੀ ਕਾਲਜ ਹੀ ਹੈ ਨਹੀਂ, ਉਹਦੇ ਵਿੱਚ ਨਵੇਂ ਡਿਗਰੀ ਕਾਲਜ ਜਿਹਦੇ ਵਿੱਚ ਕਿ ਪੁੱਛੋ ਬੱਲੂਆਣਾ, ਕਿਉਂਕਿ MLA ਸਾਹਿਬ ਨੇ ਬੜੀ ਜ਼ੋਰ ਨਾਲ ਆਪਣੇ ਇਲਾਕੇ ਦਾ ਇਹ ਕੇਸ ਚੱਕਿਆ ਸੀ, ਧਰਮਕੋਟ, ਚੱਬੇਵਾਲ, ਦਸੂਆ, ਸਮਰਾਲਾ, ਨਾਭਾ, ਮੋਹਾਲੀ, ਮਲੋਟ ਤੇ ਖੇਮਕਰਨ, ਇਹਨਾਂ ਵਿੱਚ ਨਵੇਂ ਡਿਗਰੀ ਕਾਲਜ ਖੋਲਣ ਦੀ ਸਰਕਾਰ ਦੀ ਸਪੀਕਰ ਸਾਹਿਬ ਤਜਵੀਜ਼ ਹੈ। ਉਸੇ ਤਰ੍ਹਾਂ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ ਨੂੰ ਆਪਣੇ ਫੈਕਲਟੀ ਇੰਪਰੂਵਮੈਂਟ ਵਾਸਤੇ 7 ਕਰੋੜ ਰੁਪਇਆ ਦੇਣਾ। ਸਪੀਕਰ ਸਾਹਿਬ, ਮੇਰੇ ਲਈ ਮੇਰਾ ਇਹ ਖੁਸ਼ਨਮਾ ਫਰਜ਼ ਹੈ, ਮੇਰੇ ਲਈ ਇਹ ਬੜਾ ਇੱਜ਼ਤ ਦਾ ਬਾਇਸ ਹੈ ਕਿ ਮੈਂ ਇਹ ਅਨਾਊਂਸ ਕਰਾਂ ਕੈਪਟਨ ਅਮਰਿੰਦਰ ਸਿੰਘ ਜੀ ਵੱਲੋਂ ਕਿ ਇਸ ਸਾਲ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਡਾਕਟਰ BR ਅੰਬੇਦਕਰ ਦੀ ਚੇਅਰ ਉਹ ਸਟੈਬਲਿਸ਼ ਕਰਨੀ ਹੈ, ਸਤਿਗੁਰੂ ਰਾਮ ਸਿੰਘ ਚੇਅਰ ਉਹ ਸਟੈਬਲਿਸ਼ ਕਰਨੀ ਹੈ ਤੇ ਸੰਤ ਬਾਬਾ ਪ੍ਰੇਮ ਸਿੰਘ ਜੀ ਮੁਰਾਰੇ ਵਾਲਾ ਚੇਅਰ ਉਹ ਵੀ ਇਸ ਸਾਲ ਸਰਕਾਰ ਜਿਹੜੀ ਹੈ ਸਟੈਬਲਿਸ਼ ਕਰਨ ਜਾ ਰਹੀ ਹੈ। ਸਪੀਕਰ ਸਾਹਿਬ, ਪਟਿਆਲਾ ਦੇ ਵਿੱਚ ਇੱਕ ਨਵੀਂ ਓਪਨ ਯੂਨੀਵਰਸਿਟੀ ਖੋਲਣ ਦੀ ਸਰਕਾਰ ਦੀ ਤਜਵੀਜ਼ ਹੈ ਔਰ ਉਹਦੀ ਕੰਸਲਟੇਸ਼ਨ ਵਾਸਤੇ ਕਿ ਓਪਨ ਯੂਨੀਵਰਸਿਟੀ ਕਿਵੇਂ ਚੱਲੇਗੀ, ਸਾਰਾ ਜਿਹੜਾ ਉਹਦਾ ਪਸਮੰਜਰ ਜਿਹੜਾ ਉਹ ਬਣਾਉਣਾ, ਉਹਦੇ ਲਈ ਇਸ ਸਾਲ 5 ਕਰੋੜ ਰੁਪਇਆ ਰੱਖਿਆ ਗਿਆ। ਸਪੀਕਰ ਸਾਹਿਬ, ਪਿਛਲੇ ਬਜਟ 'ਚ ਵੀ ਮੈਂ ਇਹ ਹਾਊਸ ਨੂੰ ਇਹ ਵਾਅਦਾ ਦੇ ਕੇ ਗਿਆ ਸੀ ਕਿ ਜਿੰਨੀਆਂ ਵੀ ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਚੱਲਦੀਆਂ, ਗੁਰੂ ਨਾਨਕ ਦੇਵ ਯੂਨੀਵਰਸਿਟੀ, ਪੰਜਾਬੀ ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ, ਗੁਰਦਵਾਸੂ, ਗੁਰੂ ਰਵਿਦਾਸ ਆਯੁਰਵੈਦਿਕ ਯੂਨੀਵਰਸਿਟੀ, ਰਾਜੀਵ ਗਾਂਧੀ ਨੈਸ਼ਨਲ ਲਾਅ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ, ਕਿ ਹਰ ਸਾਲ ਇਹਨਾਂ ਦੀ ਜਿਹੜੀ ਗਰਾਂਟਿੰਗ ਏਡ ਹੈ ਉਹਦੇ 6% ਦਾ ਇਜ਼ਾਫਾ ਕਰਾਂਗੇ। ਇਸ ਸਾਲ ਵੀ 6% ਦਾ ਇਜ਼ਾਫਾ ਜਿਹੜਾ ਉਹ ਕਰਨ ਜਾ ਰਹੇ ਹਾਂ। ਇਸ ਦੇ ਨਾਲ ਨਾਲ ਪੰਜਾਬੀ ਯੂਨੀਵਰਸਿਟੀ ਨੂੰ 50 ਕਰੋੜ ਦੀ ਇੱਕ ਗ੍ਰਾਂਟ ਜਿਹੜੀ ਹੈ ਉਹ ਵੀ ਦਿੱਤੀ ਗਈ ਹੈ। ਸਪੀਕਰ ਸਾਹਿਬ, ਟੈਕਨੀਕਲ ਐਜੂਕੇਸ਼ਨ ਪੈਰਾ 1 120, ਔਰ ਮੈਂ ਇਸ ਅਜ਼ੀਮ ਸਦਨ ਨੂੰ ਇਹ ਗੱਲ ਸਾਂਝੀ ਕਰਦਿਆਂ ਮੈਨੂੰ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਮੁੱਖ ਮੰਤਰੀ ਵਜ਼ੀਫਾ ਸਕੀਮ ਇਹ ਗਵਰਨਮੈਂਟ ਪੋਲੀਟੈਕਨਿਕ ਕਾਲਜਿਸ ਦੇ ਵਿੱਚ ਇਹ ਬੜੀ ਕਾਮਯਾਬੀ ਨਾਲ ਚਾਲੂ ਕੀਤੀ ਗਈ। ਇਹਦੇ ਨਾਲ ਸਾਡੀ ਜਿਹੜੀ ਇਨਰੋਲਮੈਂਟ ਹੈ ਸਪੀਕਰ ਸਾਹਿਬ, ਇਹਦੇ 'ਚ 39% ਦਾ ਇਜ਼ਾਫਾ ਹੋ ਗਿਆ। ਜਿਹੜੇ ਬੱਚੇ ਜਿੰਨੇ ਨੰਬਰ ਲੈਂਦੇ ਆ ਉਨੀ ਜ਼ਿਆਦਾ ਵਜ਼ੀਫਾ ਉਹਨਾਂ ਨੂੰ ਮਿਲਦਾ। ਇਸ ਦੇ ਨਾਲ ਨਾਲ ਸਪੀਕਰ ਸਾਹਿਬ, ਮੈਂ ਪੈਰਾ 122 ਮੈਂ ਇਹ ਐਲਾਨ ਕਰਦਾ ਕਿ ਸਰਕਾਰ ਵੱਲੋਂ 15 ਨਵੀਆਂ ITIs ਇਹ ਸਥਾਪਿਤ ਕੀਤੀਆਂ ਜਾਣਗੀਆਂ, ਜਿਹਦੇ ਵਿੱਚ ਰਾਮਪੁਰਾ ਫੂਲ, ਰਾਏਕੋਟ, ਫਤਿਹਗੜ੍ਹ ਸਾਹਿਬ, ਬੱਸੀ ਫਟਾਣਾ, ਫਾਜ਼ਿਲਕਾ, ਫਿਰੋਜ਼ਪੁਰ, ਸ਼ਤਰਾਣਾ, ਅਮਰਗੜ੍ਹ ਤੇ ਤਰਨ ਤਾਰਨ ਸ਼ਾਮਲ ਹੈ। ਇਹਦੇ ਲਈ 15 ਕਰੋੜ ਰੁਪਇਆ ਜਿਹੜਾ ਉਹ ਸਰਕਾਰ ਪਾਏਗੀ, ਬਾਕੀ ਇਹਨਾਂ ਦਾ ਐਜੂਕੇਸ਼ਨ ਟੈਕਨੀਕਲ ਐਜੂਕੇਸ਼ਨ ਡਿਪਾਰਟਮੈਂਟ ਪਾਏਗਾ। ਇਸੇ ਤਰ੍ਹਾਂ ਹੀ ਸਪੀਕਰ ਸਾਹਿਬ, ਰੂਪਨਗਰ ਦੀ ITI ਤੇ ਨੂੰ ਅਪਗ੍ਰੇਡ ਕਰਾਂਗੇ, ਗਵਰਨਮੈਂਟ ਪੋਲੀਟਿਕ ਕਾਲਜਿਸ ਦੇ ਵਿੱਚ ਉੱਤਮ ਦਰਜੇ ਨੂੰ ਬਣਾਵਾਂਗੇ ਔਰ ਜਿਹੜੀ ਪੋਲੀਟੈਕਨਿਕ ਜਿਹੜੇ ਹੈਗੇ ਉਹਨਾਂ ਨੂੰ ਅਪਗ੍ਰੇਡ ਕਰਨ ਵਾਸਤੇ 7 ਕਰੋੜ ਰੱਖਿਆ ਗਿਆ। ਸਪੀਕਰ ਸਾਹਿਬ, ਨਾਓ ਆਈ ਟਰਨ ਟੂ ਪੈਰਾ 123 19-20 ਦੇ ਵਿੱਚ ਹੈਲਥ ਐਂਡ ਫੈਮਿਲੀ ਵੈਲਫੇਅਰ, ਸਿਹਤ ਤੇ ਪਰਿਵਾਰ ਭਲਾਈ, ਇਹਦੇ ਵਿੱਚ ਸਪੀਕਰ ਸਾਹਿਬ ਇਸ ਸਾਲ ਬਜਟ 'ਚ 3,465.06 ਕਰੋੜ ਰੁਪਇਆ ਮਖਸੂਸ ਕੀਤਾ ਗਿਆ, ਜੋ ਪਿਛਲੇ ਸਾਲ ਨਾਲੋਂ ਤਕਰੀਬਨ 11% ਦਾ ਇਜ਼ਾਫਾ ਹੈ। ਨੈਸ਼ਨਲ ਹੈਲਥ ਮਿਸ਼ਨ ਦੇ ਵਿੱਚ 978 ਕਰੋੜ ਰੁਪਏ ਰੱਖੇ ਗਏ ਹੈ। ਸਪੀਕਰ ਸਾਹਿਬ, ਇੱਕ ਨਵੀਂ ਸਕੀਮ ਜਿਹੜੀ ਹੈ ਉਹ ਪੰਜਾਬ ਸਰਕਾਰ ਲੈ ਕੇ ਆਈ ਹੈ ਹੈਲਥ ਦੇ ਵਿੱਚ, ਜਿਹਦਾ ਨਾਂ ਹੈ ਸਰਬੱਤ ਸਿਹਤ ਬੀਮਾ ਯੋਜਨਾ, ਔਰ ਇਹ ਆਯੁਸ਼ਮਾਨ ਭਾਰਤ ਦੇ, ਕਿਉਂਕਿ ਆਯੁਸ਼ਮਾਨ ਭਾਰਤ ਦੇ ਤਾਂ ਸਾਡੇ ਜਿਹੜੇ ਬੈਨੀਫਿਸ਼ਰੀ ਸੀਗੇ ਉਹ ਸਿਰਫ 14.96 ਲੱਖ ਪਰਿਵਾਰ ਸੀ। ਫੈਸਲਾ ਸੀ ਇਹ ਕੀਤਾ ਕਿ ਇਹਦੇ ਵਿੱਚ ਅਸੀਂ 42 ਲੱਖ ਪਰਿਵਾਰ ਜਿਹੜੇ ਹੈ ਇਹ ਲੈ ਕੇ ਆਈਏ, ਔਰ ਜਿੰਨੀਆਂ ਵੀ ਇਦੋਂ ਪਹਿਲਾਂ ਭਗਤ ਪੂਰਨ ਸਿੰਘ ਵਗੈਰਾ ਵਗੈਰਾ ਸਕੀਮ, ਉਹ ਸਾਰੀਆਂ ਸਬਸਿਊਮ ਹੋ ਕੇ ਇਹ ਸਾਰੇ ਇੱਕ ਸਕੀਮ ਹੋ ਜਾਏਗੀ, ਜਿਹੜੀ ਕਿ ਸਰਬੱਤ ਸਿਹਤ ਬੀਮਾ ਯੋਜਨਾ। 56.5 ਲੱਖ ਪਰਿਵਾਰ ਹੈ ਸਪੀਕਰ ਸਾਹਿਬ ਪੰਜਾਬ 'ਚ, ਔਰ ਤਕਰੀਬਨ 42 ਲੱਖ ਪਰਿਵਾਰ ਜਿਹਨੂੰ 5 ਲੱਖ ਰੁਪਏ ਦਾ ਕਵਰ ਮਿਲ ਜਾਏਗਾ ਇਸ ਸਕੀਮ 'ਚ। ਔਰ ਜਿਹੜਾ ਪ੍ਰੀਮੀਅਮ ਹੈ ਜਿਹੜਾ ਆਯੁਸ਼ਮਾਨ ਭਾਰਤ ਤੇ ਦੂਜਾ 60-40 ਦਾ ਜਾਂ ਜੋ ਵੀ ਹੈ ਉਹ ਪ੍ਰੀਮੀਅਮ ਪੰਜਾਬ ਸਰਕਾਰ ਭਰ ਦੂਗੀ, ਉਹਦੇ ਲਈ 250 ਕਰੋੜ ਰੁਪਇਆ ਇਸ ਬਜਟ 'ਚ ਰੱਖਿਆ। ਸਪੀਕਰ ਸਾਹਿਬ, ਮੈਂ ਪੈਰਾ 129 ਤੇ ਆਵਾਂਗਾ। ਇਹ ਕੈਂਸਰ ਇੰਸਟੀਟਿਊਟ ਹੁਸ਼ਿਆਰਪੁਰ, ਫਾਜ਼ਿਲਕਾ ਤੇ ਅੰਮ੍ਰਿਤਸਰ,
ਇਹ ਪਿਛਲੇ ਬਜਟ ਚ ਵੀ ਅਨਾਊਂਸ ਹੋਏ ਸੀ ਸਪੀਕਰ ਸਾਹਿਬ ਉਹਨਾਂ ਤੇ ਕਈਆਂ ਤੇ ਕੰਮ ਚੱਲ ਰਿਹਾ ਇਸ ਸਾਲ ਇਹਦੇ ਵਾਸਤੇ 60 ਕਰੋੜ ਰੱਖਿਆ ਹੋਇਆ ਆਯੁਸ਼ ਸਕੀਮ ਜਿਹੜੀ ਹੈ ਹੋਮਿਓਪੈਥਿਕ ਤੇ ਆਯੁਸ਼ ਮਿਸ਼ਨ ਇਹਦੇ ਲਈ 14 ਕਰੋੜ ਰੱਖਿਆ ਗਿਆ ਔਰ ਮੋਹਾਲੀ ਤੇ ਮੋਗਾ ਦੇ ਵਿੱਚ 2 ਨਵੇਂ ਇੰਟੀਗ੍ਰੇਟਿਡ ਹਸਪਤਾਲ ਬਣਾਉਣ ਦੀ ਤਜਵੀਜ਼ ਹੈ ਸਪੀਕਰ ਸਾਹਿਬ ਪਿਛਲੇ ਬਜਟ ਦੇ ਵਿੱਚ ਇਹ ਵਾਅਦਾ ਸੀ ਕਿ ਨਵਾਂ ਗਵਰਨਮੈਂਟ ਮੈਡੀਕਲ ਕਾਲਜ ਮੋਹਾਲੀ ਉਹ ਖੋਲਿਆ ਜਾਏਗਾ ਪਿਛਲੇ ਸਾਲ 50 ਕਰੋੜ ਦਿੱਤੇ ਸੀ ਇਸ ਸਾਲ ਦੂਜੇ ਸਟੇਜ ਦੇ ਵਿੱਚ 60 ਕਰੋੜ ਰੁਪਏ ਜਿਹੜਾ ਉਹ ਇਹ ਮੋਹਾਲੀ ਮੈਡੀਕਲ ਕਾਲਜ ਨੂੰ ਦਿੱਤਾ ਜਾਏਗਾ ਔਰ ਇਸ ਦੇ ਨਾਲ ਨਾਲ ਸਪੀਕਰ ਸਾਹਿਬ ਅਸੀਂ ਇਹ ਵੀ ਵਿਚਾਰ ਅਧੀਨ ਹੈ ਕਿ ਨਵੇਂ 3 ਮੈਡੀਕਲ ਕਾਲਜ ਗੁਰਦਾਸਪੁਰ ਪਠਾਨਕੋਟ ਤੇ ਸੰਗਰੂਰ ਇਹ PPP ਮੋਡ ਦੇ ਵਿੱਚ ਇਸ ਸਾਲ ਦੇ ਦੌਰਾਨ ਇਹ ਵੀ ਚਾਲੂ ਕਰਾ ਦਈਏ ਸਪੀਕਰ ਸਾਹਿਬ ਜਿਹੜੇ ਪੁਰਾਣੇ ਪੰਜਾਬ ਦੇ ਮੈਡੀਕਲ ਕਾਲਜ ਹੈ ਪਟਿਆਲਾ ਤੇ ਅੰਮ੍ਰਿਤਸਰ ਉਹਦੇ ਲਈ 199.15 ਲੱਖ ਕਰੋੜ ਉਹਨਾਂ ਦੀ ਅਪਗ੍ਰੇਡੇਸ਼ਨ ਵਾਸਤੇ ਰੱਖਿਆ ਸਪੀਕਰ ਸਾਹਿਬ ਮੈਂ ਹੁਣ ਲੋਕਲ ਗਵਰਨਮੈਂਟ ਵੱਲ ਆਉਂਦਾ ਪੈਰਾ 133 ਸਵੱਛ ਭਾਰਤ ਮਿਸ਼ਨ ਇਹ 167 ਮਿਊਨਸੀਪਲ ਏਰੀਆਜ ਇਹ ਪੰਜਾਬ ਦੇ ਇਹਦੇ ਵਿੱਚ ਹੈ ਨੇ ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਕਿ ਜਿਹੜਾ ਸਰਵੇਖਣ ਹੋਇਆ ਸੀ 2017-18 ਦਾ ਉਹਦੇ ਵਿੱਚ ਪਹਿਲਾਂ ਤਾਂ ਸਪੀਕਰ ਸਾਹਿਬ ਪੰਜਾਬ ਟੋਟਲ ਪੰਜਾਬ ਦੇ ਅਰਬਨ ਏਰੀਆਜ਼ ਹੈ ਉਹ ਓਪਨ ਡੈਫੀਕੇਸ਼ਨ ਫ੍ਰੀ ਹੋ ਚੁੱਕੇ ਔਰ ਪੰਜਾਬ ਨੌਰਥ ਜ਼ੋਨ ਚ ਪਹਿਲੇ ਨੰਬਰ ਤੇ ਸੀ ਔਰ ਜਿਹੜਾ ਇਸ ਸਾਲ ਦਾ ਸਰਵੇ ਆਇਆ ਜੀ 18-19 ਦਾ ਉਹਦੇ ਵਿੱਚ 100 ਸ਼ਹਿਰ ਉਹਨਾਂ ਨੇ ਲਏ ਨੌਰਥ ਇੰਡੀਆ ਦੇ 100 ਸ਼ਹਿਰਾਂ ਵਿੱਚੋਂ 42 ਸਪੀਕਰ ਸਾਹਿਬ ਪੰਜਾਬ ਦੇ ਹੈ ਔਰ ਸਵੱਛ ਭਾਰਤ ਮਿਸ਼ਨ ਚ 86.33 ਕਰੋੜ ਰੁਪਇਆ ਇਹਦੇ ਵਿੱਚ ਮਖਸੂਸ ਕੀਤਾ ਗਿਆ ਸਪੀਕਰ ਸਾਹਿਬ ਜਿਹੜੀ ਅੰਮ੍ਰਿਤ ਸਕੀਮ ਹੈ ਔਰ ਇਹ 16 ਸ਼ਹਿਰਾਂ ਦੇ ਵਿੱਚ ਚੱਲ ਰਹੀ ਹੈ ਔਰ ਇਹਦੇ ਲਈ 700 ਕਰੋੜ ਰੁਪਇਆ ਇਸ ਸਾਲ ਵਾਸਤੇ ਰੱਖਿਆ ਗਿਆ ਸਪੀਕਰ ਸਾਹਿਬ ਜਿਹੜੀ ਸਭ ਤੋਂ ਵੱਡੀ ਸਕੀਮ ਇਸ ਬਜਟ ਦੇ ਵਿੱਚ ਹੈ ਉਹ ਹੈ ਜਿਹੜੇ ਸਾਡੇ 4 ਵੱਡੇ ਸ਼ਹਿਰ ਹੈ ਅੰਮ੍ਰਿਤਸਰ ਲੁਧਿਆਣਾ ਜਲੰਧਰ ਤੇ ਪਟਿਆਲਾ ਪੀਣ ਵਾਲਾ ਪਾਣੀ ਦੂਸ਼ਿਤ ਹੋ ਚੁੱਕਿਆ ਔਰ ਪਾਣੀ ਜਿਹੜਾ ਹੈ ਜਦੋਂ ਤਾਈਂ ਸਰਫੇਸ ਵਾਟਰ ਦਰਿਆਵਾਂ ਦਾ ਪਾਣੀ ਇਹਨਾਂ ਸ਼ਹਿਰਾਂ ਲਈ ਨਹੀਂ ਲੈ ਕੇ ਆਉਂਦੇ ਇਹ ਸ਼ਹਿਰ ਜਿਹੜੇ ਹੈ ਇਹ ਨਾ ਵਧਣਗੇ ਨਾ ਫੁੱਲਣਗੇ ਔਰ ਇਹਦੇ ਲਈ ਅਸੀਂ ਵਰਲਡ ਬੈਂਕ ਤੇ ਏਸ਼ੀਅਨ ਡਿਵੈਲਪਮੈਂਟ ਬੈਂਕ ਨਾਲ ਸਾਡੀ ਗੱਲਬਾਤ ਮੁਕੰਮਲ ਹੋ ਚੁੱਕੀ ਹੈ ਔਰ 4800 ਕਰੋੜ ਦਾ ਪ੍ਰੋਜੈਕਟ ਹੈ ਸੋ ਕੁਛ ਤਾਂ ਫੰਡ ਜਿਹੜੇ ਅੰਮ੍ਰਿਤ ਦੇ ਇਹਨਾਂ ਸ਼ਹਿਰਾਂ ਦੇ ਬਣਦੇ ਆ ਕੁਛ ਉਹ ਡਾਈਵਰਟ ਕਰਕੇ ਔਰ ਕੁਛ 200 ਕਰੋੜ ਰੁਪਇਆ ਸਟੇਟ ਹੋਰ ਸ਼ਹਿਰ ਪਾ ਕੇ ਔਰ ਬਾਕੀ ਲੋਨ ਲੈ ਕੇ ਇਹ 4800 ਕਰੋੜ ਨਾਲ ਇਹ ਸਰਫੇਸ ਵਾਟਰ ਡਰਿੰਕਿੰਗ ਵਾਟਰ ਦੇ ਪ੍ਰੋਜੈਕਟ ਜਿਹੜੇ ਆ ਇਹ ਪੰਜਾਬ 'ਚ ਅਸੀਂ 2022 ਦੇ ਵਿੱਚ ਮੁਕੰਮਲ ਕਰਨ ਦੀ ਸਾਡੀ ਕੋਸ਼ਿਸ਼ ਹੈ ਸਪੀਕਰ ਸਾਹਿਬ ਜਿਹੜੀ ਸਮਾਰਟ ਸਿਟੀਜ਼ ਹੈ ਉਹ ਇਹ 3 ਪੰਜਾਬ ਦੇ 3 ਸਿਟੀਜ਼ ਹੈ ਜੀ ਜਿਹਨਾਂ ਨੂੰ ਸਮਾਰਟ ਸਿਟੀ ਦਾ ਦਰਜਾ ਦਿੱਤਾ ਗਿਆ ਉਹਦੇ ਲਈ 296 ਕਰੋੜ ਮਖਸੂਸ ਕੀਤੇ ਗਏ ਹੈ ਔਰ ਪੰਜਾਬ ਦੇ ਜਿਹੜੇ ਬਾਕੀ ਮਿਊਨਸੀਪਲ ਏਰੀਆਜ਼ ਹੈ ਜੀ 167 ਸ਼ਹਿਰ ਜਾਂ ਮੰਡੀਆਂ ਕਹਿ ਲਓ ਉਹਨਾਂ ਲਈ 300 ਕਰੋੜ ਰੁਪਇਆ ਕਿਉਂਕਿ ਕਈ ਮੰਡੀਆਂ ਦੇ ਵਿੱਚ ਜੀ ਕਿਸੇ ਨੇ ਪਾਰਕ ਬਣਾਉਣਾ ਕਿਸੇ ਨੇ ਗਲੀ ਬਣਾਉਣੀ ਹੈ ਕਿਸੇ ਨੇ ਕੋਈ ਮੇਨਟੇਨੈਂਸ ਕਰਨੀ ਹੈ ਇਹ ਉਹਦੇ ਵਾਸਤੇ ਕੀਤਾ ਗਿਆ ਸਪੀਕਰ ਸਾਹਿਬ ਇੱਕ ਨਵੀਂ ਸਕੀਮ ਜਿਹੜੀ ਔਰ ਉਹਦੇ ਲਈ ਅੰਮ੍ਰਿਤਸਰ ਫੇਰ ਸਿਲੈਕਟ ਹੋ ਗਿਆ ਇਹ ਪੰਜਾਬ ਸਰਕਾਰ ਨੇ ਨਹੀਂ ਸਿਲੈਕਟ ਕੀਤਾ ਇਹ ਗਵਰਨਮੈਂਟ ਆਫ ਇੰਡੀਆ ਇੱਕ ਕੰਪੀਟੀਸ਼ਨ ਚੋਂ ਸਿਲੈਕਟ ਹੋਇਆ ਇਹ ਹੈ ਜੀ ਪ੍ਰੋਜੈਕਟ ਔਨ ਸਸਟੇਨੇਬਿਲਿਟੀ ਮੋਬਿਲਿਟੀ ਅੰਮ੍ਰਿਤਸਰ ਇਹਦੇ ਵਿੱਚ ਈ ਰਿਕਸ਼ਾਜ਼ ਈ ਟੈਕਸੀਜ਼ ਈ ਬੱਸਿਸ ਔਰ ਇੱਕ 168 ਕਰੋੜ ਦਾ ਇਹ ਪ੍ਰੋਜੈਕਟ ਹੈ ਔਰ ਇਹਦੇ ਵਿੱਚ ਪੰਜਾਬ ਸਰਕਾਰ ਦਾ ਹਿੱਸਾ ਸਿਰਫ 40 ਕਰੋੜ ਹੋਣਾ ਇਹ 40 ਕਰੋੜ ਹਿੱਸਾ ਇਸ ਬਜਟ 'ਚ ਅਸੀਂ ਰੱਖਿਆ ਹੋਇਆ ਸਪੀਕਰ ਸਾਹਿਬ ਮਿਊਨਸੀਪਲ ਡਿਵੈਲਪਮੈਂਟ ਫੰਡ ਪੈਰਾ 140.12.7 ਪ੍ਰਧਾਨ ਮੰਤਰੀ ਆਵਾਸ ਯੋਜਨਾ ਅਰਬਨ ਵਾਸਤੇ 234 ਕਰੋੜ ਤੇ ਹਾਊਸਿੰਗ ਐਂਡ ਅਰਬਨ ਡਿਵੈਲਪਮੈਂਟ ਇਹਦੇ ਲਈ PPP ਮੋਡ ਤੇ EWS ਨਾਲ ਬਣ ਰਹੇ ਪਟਿਆਲਾ 'ਚ 176 ਔਰ ਲੁਧਿਆਣਾ ਵਾਸਤੇ 26.67 ਕਰੋੜ ਇਹਦੇ ਨਾਲ 394 ਮਕਾਨ ਜਿਹੜੇ ਬਣਨਗੇ ਸਪੀਕਰ ਸਾਹਿਬ ਮੈਂ ਆਉਂਦਾ ਪੈਰਾ 145 ਔਰ ਇਹਦੇ ਵਿੱਚ ਜਿਹੜਾ ਪਾਵਰ ਦਾ ਸਾਡਾ ਸਪੀਕਰ ਸਾਹਿਬ ਐਗਰੀਕਲਚਰ ਕੰਜ਼ਿਊਮਰਸ ਨੂੰ ਤਾਂ ਫ੍ਰੀ ਬਿਜਲੀ ਦਿੱਤੀ ਜਾ ਰਹੀ ਸੀ ਇਸ ਦੇ ਨਾਲ ਨਾਲ 200 ਯੂਨਿਟ ਜਿਹਦੇ ਵਿੱਚ SC BC ਨੋਨ SC ਬਟ BPL ਤੇ ਡੋਮੈਸਟਿਕ ਕੰਜ਼ਿਊਮਰ ਸੀ ਸਪੀਕਰ ਸਾਹਿਬ 200 ਯੂਨਿਟ ਫ੍ਰੀ ਸੀ ਪਰ ਉਹ ਕੈਪ ਸੀ ਕਿ ਜੇ ਤੁਸੀਂ 3000 ਯੂਨਿਟ ਤੋਂ ਜ਼ਿਆਦਾ ਕਰਦੇ ਹੋ ਤਾਂ ਦੈਨ ਯੂ ਆਰ ਨੋਟ ਐਲੀਜੀਬਲ ਉਹ ਕੈਬਨਿਟ ਨੇ ਉਹ ਕੈਪ ਖਤਮ ਕਰਤਾ ਹੈ ਔਰ ਇਸ ਸਾਲ ਇਹ ਜਿਹੜੇ ਕੰਜ਼ਿਊਮਰਸ ਹੈ ਡੋਮੈਸਟਿਕ ਕੰਜ਼ਿਊਮਰਸ ਹੈ ਇਹਦੇ ਲਈ 1916 ਕਰੋੜ ਰੁਪਇਆ
ਇਹ ਵੀ ਬਜਟ ਦਾ ਹਿੱਸਾ ਹੈ। ਸਪੀਕਰ ਸਾਹਿਬ, ਮੈਂ ਹੁਣ ਆਉਂਦਾ ਜੀ, ਮੈਂ ਕਾਂਗੜ ਸਾਹਿਬ ਨੂੰ ਇਸ ਗੱਲ ਦੀ ਵਧਾਈ ਦਿੰਦਾ 100 ਪੈਰਾ 147 ਤੇ। ਸਪੀਕਰ ਸਾਹਿਬ, ਬਿਜਲੀ ਬੋਰਡ ਨੇ ਜਿਹੜੇ ਬਿੱਲਾਂ ਦੀ ਅਦਾਇਗੀ ਹੈ ਇਹ ਪੇਟੀਐਮ ਤੇ ਭੀਮ ਤੇ RTGS ਵਗੈਰਾ ਜਿਹੜੀ ਡਿਜੀਟਲ ਪੇਮੈਂਟ ਸ਼ੁਰੂ ਕਰ ਲਈ ਹੈ, ਔਰ ਇਸ ਸਾਲ ਤਕਰੀਬਨ 50% ਬਿੱਲ ਜਿਹੜੇ ਹੈ ਉਹ ਨਾਨ ਕੈਸ਼ ਤੇ ਹੋ ਗਏ। 10,000 ਕਰੋੜ ਦੀ 10,300 ਕਰੋੜ ਦੀ ਪੇਮੈਂਟ ਲੋਕਾਂ ਨੇ ਕ੍ਰੈਡਿਟ ਕਾਰਡ ਜਾਂ RTGS ਵਗੈਰਾ ਇਹ ਮਹਿਕਮਾ ਐਂਡ ਪੰਜਾਬ ਇਜ਼ ਪ੍ਰੋਬਬਲੀ ਵਨ ਆਫ ਦ ਬਿਗੈਸਟ ਅਚੀਵਰਸ ਇਨ ਦਿਸ। ਸਪੀਕਰ ਸਾਹਿਬ, ਮੈਂ ਹੁਣ ਆਉਂਦਾ ਪੈਰਾ 149। ਸਪੀਕਰ ਸਾਹਿਬ, ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮਿਨਿਸਟਰੀ ਆਫ ਸਿਵਲ ਏਵੀਏਸ਼ਨ, ਗਵਰਨਮੈਂਟ ਆਫ ਇੰਡੀਆ ਤੇ ਇੰਡੀਅਨ ਏਅਰਫੋਰਸ ਨੇ ਇਜਾਜ਼ਤ ਦਿੱਤੀ ਹੈ ਕਿ ਹਲਵਾੜਾ ਦੇ ਵਿੱਚ ਇੱਕ ਇੰਟਰਨੈਸ਼ਨਲ ਲੈਵਲ ਦਾ ਕਾਰਗੋ ਤੇ ਪੈਸੰਜਰ ਟਰਮੀਨਲ ਤੇ ਏਅਰਪੋਰਟ ਜਿਹੜਾ ਬਣਾਉਣ ਦੀ ਇਜਾਜ਼ਤ ਉਹਨਾਂ ਨੇ ਦਿੱਤੀ ਹੈ, ਔਰ ਮੈਨੂੰ ਇਸ ਗੱਲ ਦਾ ਔਰ ਅਸੀਂ ਉਹ ਜੁਆਇੰਟ ਵੈਂਚਰ ਤੇ ਅਸੀਂ ਦਸਤਖਤ ਵੀ ਕਰ ਲਿਆ ਪੰਜਾਬ ਸਰਕਾਰ ਨੇ, ਔਰ ਸਪੀਕਰ ਸਾਹਿਬ ਇਹਦਾ ਮਾਸਟਰ ਪਲਾਨ ਚ ਵੀ ਇਹਨੂੰ ਇਨਕਲੂਡ ਕਰ ਲਿਆ ਕਿ ਗ੍ਰੇਟਰ ਲੁਧਿਆਣਾ ਦੇ ਵਿੱਚ ਇਹ ਜਿਹੜੀ ਪੰਜਾਬ ਦੀ ਸੈਂਟਰਲ ਪੰਜਾਬ ਦੀ ਤਰੱਕੀ ਹੈ ਇਸ ਏਅਰਪੋਰਟ ਦੇ ਆਉਣ ਨਾਲ ਤੇ ਉਹ ਨਵੀਂ ਮਾਸਟਰ ਪਲਾਨ ਨਾਲ ਇਹਨੂੰ ਬਹੁਤ ਬੜਾਵਾ ਮਿਲੇਗਾ। ਸਪੀਕਰ ਸਾਹਿਬ, ਮੈਂ ਪੈਰਾ 151 ਤੇ ਆਉਣਾ, ਔਰ 151 ਜੀ ਰੋਡਸ ਐਂਡ ਬ੍ਰਿਜਸ, ਸੜਕਾਂ ਤੇ ਪੁਲ, ਪਿਛਲੇ ਸਾਲ 1,095 ਕਰੋੜ ਇਸ ਸ਼ੋਭੇ ਨੂੰ ਦਿੱਤਾ ਸੀ, ਇਸ ਸਾਲ ਇਹਦੇ ਚ 30% ਦਾ ਇਜ਼ਾਫਾ ਕੀਤਾ ਜੀ ਤੇ 1,312 ਕਰੋੜ ਰੁਪਇਆ ਇਸ ਸਾਲ ਮਖਸੂਸ ਕੀਤਾ ਗਿਆ, ਔਰ ਇਹਦੇ ਵਿੱਚ ਮੈਂ ਜਿਹੜੇ RUB ਬਣਨੇ ਆ ਰੇਲ ਅੰਡਰ ਬ੍ਰਿਜਸ, ਉਹਦੇ ਚ ਮੋਰਿੰਡਾ, ਤਰਨ ਤਾਰਨ, ਸਿਰਹੰਦ ਤੇ ਮੰਡੀ ਗੋਬਿੰਦਗੜ੍ਹ, ਤੇ ਇਹਦੇ ਨਾਲ ਨਾਲ ਰੇਲ ਅੰਡਰ ਬ੍ਰਿਜ ਜਿਹੜੇ ਹੈ ਦੀਨਾਨਗਰ ਨੀਅਰ ਗੱਡੀ ਨਾਲਾ ਪਠਾਨਕੋਟ ਤੇ ਨਲਵਾ ਨਾਲਾ ਮੋਹਾਲੀ ਤੇ ਰਤਨਗੜ੍ਹ ਤੇ ਜਲੰਧਰ ਦੇ ਵਿੱਚ ROB ਰੇਲ ਓਵਰ ਬ੍ਰਿਜ ਵੀ ਬਣਾਉਣ ਦੀ ਤਜਵੀਜ਼ ਹੈ, ਔਰ ਇਹਨਾਂ ਲਈ 198 ਕਰੋੜ ਰੁਪਇਆ ਰੱਖਿਆ ਗਿਆ ਨਬਾਰਡ ਦੇ ਵਿੱਚ। ਨਬਾਰਡ ਕਿਉਂਕਿ ਰੂਰਲ ਫੰਡਿੰਗ ਕਰਦਾ, 48 ਕਰੋੜ ਰੁਪਇਆ ਰੂਰਲ ਰੋਡ ਵਾਸਤੇ ਰੱਖਿਆ ਗਿਆ। ਇਸੇ ਤਰ੍ਹਾਂ ਸਪੀਕਰ ਸਾਹਿਬ, ਜਿਹੜੀ ਪੁਰਾਣੀਆਂ ਸੜਕਾਂ ਹੈ ਜਿਹੜੀਆਂ ਸਾਡੀਆਂ ਲਿੰਕ ਰੋਡਸ ਹੈ, 10 ਸਾਲ ਅਕਾਲੀ ਦਲ ਦੀ ਜਿਹੜੀ ਸਰਕਾਰ ਰਹੀ ਉਹਨਾਂ ਨੇ 42,000 ਕਿਲੋਮੀਟਰ ਲਿੰਕ ਰੋਡ ਦੀ ਮੁਰੰਮਤ ਕੀਤੀ, ਔਰ ਕੈਪਟਨ ਅਮਰਿੰਦਰ ਸਿੰਘ ਸਾਹਿਬ ਦੀ ਸਰਕਾਰ ਨੇ 2 ਸਾਲਾਂ ਚ 62,000 ਕਰੋੜ ਦੀ ਲਿੰਕ ਰੋਡ ਮੁਰੰਮਤ, 31,000 ਮੁਕੰਮਲ ਹੋ ਚੁੱਕੀ ਹੈ ਔਰ ਬਾਕੀ 31,000 ਇਸ ਆਉਣ ਵਾਲੇ ਸਾਲ ਚ ਇਹ ਮੁਕੰਮਲ ਹੋ ਜਾਏਗੀ। ਇਹਦੇ ਲਈ 2,000 ਕਰੋੜ ਰੁਪਇਆ ਲਿੰਕ ਰੋਡ ਦੀ ਰਿਪੇਅਰ ਵਾਸਤੇ ਰੱਖਿਆ। ਸਪੀਕਰ ਸਾਹਿਬ, ਕਈ ਵਾਰੀ ਕੀ ਹੁੰਦਾ ਸੀ ਕਿ ਇਸ ਹਬੜਾ ਦਬੜੀ ਚ ਵੀ ਨਵੀਆਂ ਚੀਜ਼ਾਂ ਬਣਾਈ ਜਾਈਏ ਔਰ ਜਿਹੜਾ ਸਾਡਾ ਬੁਨਿਆਦੀ ਢਾਂਚਾ ਇਨਫਰਾਸਟ੍ਰਕਚਰ ਪੁਰਾਣਾ ਹੋ ਗਿਆ ਉਹਦੀ ਮੇਨਟੇਨੈਂਸ ਵਾਸਤੇ ਕਈ ਵਾਰੀ ਪੈਸੇ ਨਹੀਂ ਰਹਿੰਦੇ ਸੀ। ਸੋ ਇਸ ਵਾਰੀ ਇਹ ਤਜਵੀਜ਼ ਕੀਤੀ ਹੈ ਕਿ ਜਿੰਨੇ ਵੀ ਸਰਕਾਰ ਦੇ ਸਕੂਲ ਹੈ, ਪ੍ਰਾਇਮਰੀ ਹੈ, ਮਿਡਲ ਹੈ ਜਾਂ ਸੀਨੀਅਰ ਸੈਕੰਡਰੀ ਸਕੂਲ ਹੈ, 75 ਕਰੋੜ ਰੁਪਇਆ ਉਹਨਾਂ ਸਕੂਲਾਂ ਦੀ ਰਿਪੇਅਰ ਵਾਸਤੇ ਅੱਡ ਰੱਖਿਆ ਜੀ, ਨਵੇਂ ਸਕੂਲਾਂ ਵਾਸਤੇ ਨਹੀਂ ਪੁਰਾਣਿਆਂ ਵਾਸਤੇ। ਇਸੇ ਤਰ੍ਹਾਂ ਹੀ ਪੁਲਿਸ ਪੋਸਟ ਵਾਸਤੇ ਰਿਪੇਅਰ ਵਾਸਤੇ 4 ਕਰੋੜ, ਔਰ ਜਿਹੜੀਆਂ ਸਰਕਾਰੀ ਮੁਲਾਜ਼ਮਾਂ ਦੀਆਂ ਰਿਹਾਇਸ਼ਗਾਹ ਹੈ, ਜਿੰਨੀਆਂ ਵੀ ਸਰਕਾਰੀ ਕੁਆਟਰ ਹੈ ਉਹਦੀ ਮੁਰੰਮਤ ਵਾਸਤੇ 44 ਕਰੋੜ ਰੁਪਇਆ ਰੱਖਿਆ, ਔਰ ਇਹਦੀ ਚ ਅਕਸਰੀਅਤ ਜਿਹੜੀ ਹੈ ਗਰੁੱਪ ਸੀ ਤੇ ਗਰੁੱਪ ਡੀ ਦੇ ਜਿਹੜੇ ਮੁਲਾਜ਼ਮ ਹੈ ਉਹਨਾਂ ਵਾਸਤੇ ਰੱਖਿਆ ਗਿਆ। ਜੁਡੀਸ਼ੀਅਲ ਕੋਰਟ ਕੰਪਲੈਕਸਿਸ ਵਾਸਤੇ 58 ਕਰੋੜ। ਪੈਰਾ 159, 100 ਨਵੀਆਂ ਬੱਸਾਂ ਟਰਾਂਸਪੋਰਟ ਦੇ ਵਿੱਚ ਐਤਕੀ ਪਾਉਣ ਦੀ ਤਜਵੀਜ਼ ਹੈ। ਸਪੀਕਰ ਸਾਹਿਬ, 161, ਸਾਡੇ ਪੰਜਾਬ ਦੇ 2 ਇਲਾਕੇ ਜਿਹੜੇ ਹੈ ਉਹ ਪਸਮੰਦਾ ਇਲਾਕੇ ਹੈ, ਡਿਫੀਕਲਟ ਏਰੀਆਜ਼ ਹੈ, ਇੱਕ ਬਾਰਡਰ ਦਾ ਇਲਾਕਾ, ਇੱਕ ਕੰਢੀ ਦਾ ਇਲਾਕਾ, ਔਰ ਤਕਰੀਬਨ 16% ਆਬਾਦੀ ਸਾਡੀ ਬਾਰਡਰ ਤੇ ਰਹਿੰਦੀ ਹੈ।